खालसा वाहिगुरु जी की फतेह। तुहाडा दास बलिहार सिंह रामेवाल हर हफ्ते की तरह सिख चैनल के जरिए तुहाडा अपना प्रोग्राम गल पंजाब दी लैके अज फिर हाजिर होया। गल पंजाब दी विच जिथे असी वख वख मुद्दियां ते विचारां दी सांझ पाउंदे हाँ, तुहाडे विचार सुणदे हाँ, तुहानू अपने विचार दसण की कोशिश करते हाँ। असी कोशिश करते हुंदे हां कि तुहानू हमेशा पंजाब दे नाल भारत नाल जोड़ के रखिया जा सके। पर अज क्योंकि अज का जो महीना जून महीना वैसे तो सिख कौम जदों तो इस होंद विच आई उदों तो लैके सिख कौम विच कोई इहो जिहा दिन नहीं होगा, कोई इहो जी घड़ी नहीं होगी जदों सिख कौम च कितें शहीदी ना हुई होवे, सिख कौम ते अत्याचार ना होया होवे। पर जून महीना जिस विच तुसीं सारे जानदे हो कि जून महीने का 84 का घल्लूघारा जिन्हों अज 37 साल हो गए, समय समय दियां सरकारां, समय समय दे लीडर साहबान, समय समय दियां एजेंसियां ये पूरा जोर लाउंदियां ने कि सिख हुण इस नूं भुल जाण, लेकिन ये ना भुलण वाली चीज़ है। अते वो कोशिश करते हैं कि इहनूं घल्लूघारे तो हटा के कदी ब्लू स्टार, कदी नीला तारा प्रिशन, कदी कुछ होर, कदी कुछ होर। पर सिखां नूं, पंजाबियां नूं, जो भी साहिब श्री गुरु ग्रंथ साहिब जी नूं मानदा जां जो भी धर्मी बंदा, चाहे वह किसी धर्म में भी बनता, क्योंकि धर्मी बंदा दूसरे धर्म का भी कभी नुकसान नहीं करता। हर धर्मी बंदा इसनों घल्लूघारा आखेगा तो उसनों घल्लूघारा ही आखना चाहिए। सो अज इदू पहला मैं थोड़े न होर कोई गल्लां बातें करा। मेरे नाल आपो अपने महलों चो जुड़े ने सरदार जसविंदर सिंह जी काला गुरद्वारा बाबे के, सरदार धनवंत सिंह जी बड़ा, अते ज्ञानी हरदीप सिंह जी गुरद्वारा अकाल दरबार साहब तो जुड़े ने। 84 का घल्लूघारा जिहदे विच अहम भूमिका निभाई सी दमदमी टकसाल ने। सो मैं सब तो पहला क्योंकि दमदमी टकसाल दे रह चुके विद्यार्थी ज्ञानी हरदीप सिंह जी तो जानना चाहवांगा कि तुसीं अज दे इस दिन ते की कहना चाहुंदे हो। ज्ञानी हरदीप सिंह जी, वाहिगुरु जी का खालसा, वाहिगुरु जी की फतेह। चैनल देख रही सारी ही देश ते प्रदेशां दे विच बैठी गुरु की संगत, जिवें आप जी ने 1984 का जो जिक्र किया, तो जिन्हें भी सिख चैनल देख रहे संगत ने सारिया के एक बारी ध्यान जड़ा आ वह श्री हरिमंदर साहब विखे पहुँच गया होना। बिल्कुल। तो जदों भी भाई साहब बलिहार सिंह जी 84 का मंजर याद आता, जो जून का महीना चढ़ता है, तो जो जून की पहली तरीक आती, वैसे तो सिख सारा साल ही नहीं भुलते उस मंजर नूं, जो भी उत्थे कतलेआम होया, जो भी भारत की मौजूदा गौरमेंट ने, उस समय की मौजूदा गौरमेंट ने, जो कि कांग्रेस की सरकार सी उस समय, जिन्होंने, क्योंकि ये एक इहोजा विशा आया जिन्नी बारी भी असीं पढ़ांगे उन्नी बारी साडा मन जिहड़ा आ ना 84 नूं याद करके रोएगा। बिल्कुल। उस समय दे विच सरकार ने किवें किहड़े तरीकियां दे नाल ऑपरेशन ब्लू स्टार बना के उत्थे मौजूदा बेअंत संगतां नूं, जिहड़े सिंह डट के मुकाबला कर रहे सी, उह ते आए शहीदियां प्राप्त करन सीगे उहनां दा, ते क्योंकि उन्होंने अंदर तो जनून सी कि शहीदी प्राप्त कर ही लैनी है, हरिमंदर साहब जी की पवित्रता मुख रखना है। मेरे भाई साहब जी, जदों जून का महीना चढ़ता है, मैं कल वेखता पिया सी जदों उत्थों प्रोग्राम आ रहे सी वख वख जगह तो, पूरे सिर्फ कल्ले देश दे विचों ही नहीं, हिंदुस्तान दे विचों नहीं, पूरे वर्ल्ड दे विचों 84 दे संबंध विच प्रोग्राम इत्थे गुरद्वारा साहब अकाल दरबार साहब विखे भी असीं शहीदां दी याद नूं मनाया, ते इत्थे भी संगतां जिहड़ियां उन्हां दी अखां च भी पाणी, नम अखां सारिआं दीआं हो गईआं उस मंजर नूं याद करके। जदों असीं उह टैलीविजन ते वीडियो चलदियां वेखदे हां किद्दां मिलटरी उत्थे लाशां नूं इदां चुक के लिजा रही है जिवें कोई बोरी नहीं, असीं बोरी भी अजे सरकार दे नाल चुकदे हां दाणियां दी भरी हुई, ते इदां किसे ने लत्त तों फड़िया, किसे ने बाहां तों फड़िया, ते उस उदों उह सारी चीज़ जदों वेखी दी है जी, बड़ा ही दुख लगदा आ। 84 दे विच जदों इह सारा मंजर वापरिया, जनरल सुभेग सिंह जी, महापुरख संत ज्ञानी जरनैल सिंह जी खालसा भिंडरां वाले, अते उहनां दे नाल बेअंत गुरसिख सिंह जिहड़े बड़ी चढ़ती कला दे विच, ते भाई साहब जी नाल ही, क्योंकि जून का महीना सी, गुरु अर्जन साहब महाराज सच्चे पातशाह जी का शहीदी दिहाड़ा मना रहे सी संगतां, ते इन्हां ने एक प्लैनिंग दे थ्रू बड़ी वड्डी प्लैनिंग करके, हिंदुस्तान की मौजूदा गवर्नमेंट इंदिरा गांधी ने एक बड़ी वड्डी प्लैनिंग करके कांग्रेस सरकार ने कि एक तां गुरपुरब आ, संगत बहुत इकट्ठी हुई है, ते संगत नूं भी नाल ही जिहड़ा सिख पंथ नूं, क्योंकि मुकाउण तों तां शुरू तों चलदा आ रहा कम औरंगजेब दे टाइम तों,
गुरु नानक साहब महाराज सच्चे पातशाह दे समय बाबर दे समय तों ही चलदा आ रिहा भी सिख पंथ जिहड़ा इहनूं खतम कीता जावे किसे ना किसे तरीके नाल ढा लई जावे साडे धार्मिक स्थानां नूं। ਤੇ ਬੜਾ ਸੌਖਾ ਤਰੀਕਾ ਇਹਨਾਂ ਨੇ ਲੱਭਿਆ ਕਿ ਗੁਰਦੁਆਰਿਆਂ ਦੇ ਵਿੱਚ ਜਾ ਕੇ ਸੰਗਤ ਗੁਰਪੁਰਬਾਂ ਨੂੰ ਬਹੁਤ ਇਕੱਠੀ ਹੁੰਦੀ ਹੈ ਹਾਂਜੀ ਤੇ ਗੁਰਪੁਰਬਾਂ ਦੇ ਉੱਤੇ ਜਾ ਕੇ ਕੋਈ ਨਾ ਕੋਈ ਇਹੋ ਜਿਹਾ ਅਟੈਕ ਕੀਤਾ ਜਾਵੇ ਤੇ ਤਾਂ ਕਿ ਵੱਧ ਤੋਂ ਵੱਧ ਜਿਹੜਾ ਕਤਲੇਆਮ ਅਸੀਂ ਕਰ ਸਕੀਏ। ਤੇ ਆਪ ਜੀ ਸਾਰੇ ਜਾਣਦੇ ਹੋ, ਸਾਰੀਆਂ ਸੰਗਤਾਂ ਜਾਣਦੀਆਂ ਨੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਸੋਚਿਆ ਸੀ ਵੀ ਅਸੀਂ 1 ਤਰੀਕ ਨੂੰ ਜਾਣਾ ਆ ਤੇ 2 ਤਰੀਕ ਨੂੰ ਅਸੀਂ ਵਾਪਸ ਸਾਰਾ ਕੁੱਝ ਲੁੱਟ ਲੱਟ ਕੇ ਲੈ ਆਉਣਾ ਤੇ ਉਹ 2 ਤਰੀਕ ਨੂੰ ਖਤਮ ਕਰ ਦੇਣਾ। ਪਰ ਇਹਨਾਂ ਨੂੰ ਇੰਨਾ ਨਹੀਂ ਸੀ ਪਤਾ ਕਿ ਸਾਹਮਣੇ ਯੋਧੇ ਜਰਨੈਲ ਜਿਹੜੇ ਬੈਠੇ ਆ, ਜਨਰਲ ਸੁਖਪ੍ਰੀਤ ਸਿੰਘ ਜੀ ਵਰਗੇ ਮਹਾਂਪੁਰਖਾਂ ਵਰਗੇ ਆ, ਤੇ ਹੋਰ ਮਹਾਂਪੁਰਖਾਂ ਦੇ ਨਾਲ ਗਿਆਨੀ ਅਮਰੀਕ ਸਿੰਘ ਜੀ, ਬਾਬਾ 18 ਸਿੰਘ ਜੀ ਅਤੇ ਹੋਰ ਬੇਅੰਤ ਗੁਰਸਿੱਖ ਜਿਹੜੇ ਚੜ੍ਹਦੀ ਕਲਾ ਵਾਲੇ ਸੀਗੇ, ਉਹਨਾਂ ਦੇ ਸਾਹਮਣੇ ਇਹ ਭਾਰਤ ਦੀ ਸਰਕਾਰ ਜਿਹੜੀ ਆ ਇੱਕ ਵਾਰੀ ਇਸ ਤਰ੍ਹਾਂ ਹੋ ਗਿਆ ਸੀ ਜਿਵੇਂ ਲੋਹੇ ਦੇ ਚਣੇ ਚਬਾਉਣੇ ਆ। ਇੱਥੋਂ ਤੱਕ ਜਨਰਲ ਬਰਾੜ ਨੇ ਵੀ ਆਪਣੀ ਨਾ ਜਿਹੜੀ ਕਿਤਾਬ ਇਹਨੇ ਲਿਖੀ ਆ ਉਹਦੇ ਵਿੱਚ ਵੀ ਇਹਨੇ ਲਿਖਿਆ ਆ, ਕਹਿੰਦਾ ਸਾਨੂੰ ਇਹੀ ਸਮਝ ਨਹੀਂ ਸੀ ਆ ਰਹੀ ਕਿੰਨਾ ਚਿਰ ਵੀ ਗੋਲੀਆਂ ਆ ਕਿੱਥੋਂ ਰਹੀਆਂ ਆ। ਇੰਨੀ ਵਧੀਆ ਨਾਕੇਬੰਦੀ, ਇੰਨਾ ਵਧੀਆ ਜਿਹੜਾ ਜਨਰਲ ਸੁਭੇਗ ਸਿੰਘ ਜੀ ਹੁਣਾਂ ਨੇ ਮਹਾਂਪੁਰਖਾਂ ਨੇ ਮਿਲ ਕੇ ਇੰਨਾ ਵਧੀਆ ਉੱਥੇ ਵਿਉਂਤਬੰਦੀ ਜਿਹੜੀ ਕੀਤੀ ਹੋਈ ਸੀਗੀ। ਪਰ ਉਹ ਘੜੀ ਜਿਹੜੀ ਆ, ਕਿਉਂਕਿ ਸਿੱਖ ਪੰਥ ਨਾ ਕਦੀ ਭੁੱਲੇਗਾ ਤੇ ਨਾ ਹੀ ਕਦੀ ਦੁਨੀਆਂ ਭੁੱਲੇਗੀ, ਤੇ ਨਾ ਹੀ ਹਿੰਦੁਸਤਾਨ ਦੀ ਗੌਰਮੈਂਟ ਨੂੰ ਇਹ ਚੀਜ਼ ਭੁੱਲਣੀ ਆ, ਕਿਉਂਕਿ ਜਿਹੜਾ ਕਲੰਕ ਹਿੰਦੁਸਤਾਨ ਨੇ ਆਪਣੇ ਮੱਥੇ ਤੇ ਲਾ ਲਿਆ 84 ਵਾਲਾ, ਇਹ ਰਹਿੰਦੀ ਦੁਨੀਆਂ ਤੱਕ ਇਹਦੇ ਮੱਥੇ ਤੇ ਲੱਗਿਆ ਰਹਿਣਾ। ਇੰਦਰਾ ਗਾਂਧੀ ਜਿਹਨੇ ਇਹ ਸੋਚਿਆ ਸੀ ਵੀ ਅਸੀਂ ਪਤਾ ਨਹੀਂ ਕਿੱਡੀ ਕੁ ਵੱਡੀ ਕੋਈ ਖੱਟੀ ਖੱਟ ਲੈਣੀ ਆ, ਅੱਜ ਤੱਕ ਉਹਦਾ ਪਰਿਵਾਰ ਜਿਹੜਾ ਆ ਰੋਂਦਾ ਪਿਆ ਚੀਜ਼ ਨੂੰ ਲੈ ਕੇ, ਉਹ ਮੂੰਹ ਦਿਖਾਉਣ ਜੋਗੇ ਨਹੀਂ ਕਿਸੇ ਨੂੰ ਵੀ। ਜਦੋਂ ਵੀ ਕਿਸੇ ਤੁਸੀਂ ਸਾਰੇ ਸੁਣਦੇ ਹੀ ਅਸੀਂ ਵੀ ਜਦੋਂ ਵੀ ਕਿਸੇ ਸਟੇਜ ਦੇ ਉੱਤੇ ਉਹ ਬੋਲਦੇ ਆ, ਭਾਵੇਂ ਰਾਹੁਲ ਗਾਂਧੀ ਆ ਭਾਵੇਂ ਕੋਈ ਵੀ ਆ, ਤੇ ਹਮੇਸ਼ਾ ਹਰ ਸਟੇਜ ਦੇ ਉੱਤੇ ਉਹਨਾਂ ਨੂੰ ਇਹ ਜਿਹੜੀ ਸ਼ਰਮਿੰਦਗੀ ਆ ਝੱਲਣੀ ਪੈਂਦੀ ਆ, ਇਹਦੀਆਂ ਲਾਹਨਤਾਂ ਜਿਹੜੀਆਂ ਉਹਨਾਂ ਨੂੰ ਪੈਂਦੀਆਂ ਆ, ਔਰ ਇਹ ਲਾਹਨਤਾਂ ਰਹਿੰਦੀ ਦੁਨੀਆਂ ਤੱਕ ਪੈਂਦੀਆਂ ਰਹਿਣਗੀਆਂ। 84 ਦਾ ਮੰਜ਼ਰ ਜਿਹੜਾ ਆ ਉਹ ਕਦੇ ਨਹੀਂ ਭੁੱਲਿਆ ਜਾ ਸਕਦਾ। ਦਮਦਮੀ ਟਕਸਾਲ ਜਿਹਨੇ ਬਿਲਕੁਲ ਡਟ ਕੇ ਹਰ ਵਕਤ, ਵੈਸੇ ਤੇ ਹੁਣ ਉਹ ਸਿਰਫ 84 ਨਹੀਂ ਹੁਣ ਤੱਕ ਵੀ ਜਦੋਂ ਵੀ ਲੋੜ ਪਈ ਆ ਦਮਦਮੀ ਟਕਸਾਲ ਨੇ ਸਿੱਖ ਪੰਥ ਵਾਸਤੇ ਅਤੇ ਮਨੁੱਖਤਾ ਵਾਸਤੇ ਆਪਣਾ ਮੋਢਾ ਜਿਹੜਾ ਸਾਰਿਆਂ ਤੋਂ ਪਹਿਲਾਂ ਅੱਗੇ ਲਾਇਆ, ਤੇ ਅੱਜ ਵੀ ਸੰਤ ਗਿਆਨੀ ਬਾਬਾ ਹਰਨਾਮ ਸਿੰਘ ਜੀ ਖਾਲਸਾ ਉਹ ਵੀ ਅੱਜ ਵੀ ਜਦੋਂ ਵੀ ਲੋੜ ਪੈਂਦੀ ਆ ਸਿੰਘਾਂ ਨੂੰ ਨਾਲ ਲੈ ਕੇ, ਭਾਵੇਂ ਕਿਸਾਨ ਮੋਰਚਾ ਆ, ਭਾਵੇਂ ਹੋਰ ਵੀ ਕਿਤੇ ਲੋੜ ਪੈਂਦੀ ਗੁਰਧਾਮਾਂ ਦੀ ਜਿੱਥੇ ਕਿਤੇ ਬੇਅਦਬੀ ਹੋ ਰਹੀ ਆ ਉੱਥੇ ਸਿੰਘਾਂ ਨੂੰ ਭੇਜਦੇ ਆ, ਛੋਟੇ ਛੋਟੇ ਦਲ ਬਣਾ ਕੇ ਭੇਜਦੇ ਆ ਵੀ ਜਾ ਕੇ ਤੈਨੂੰ ਬਚਿਆ ਜਾਵੇ। ਤੋਂ ਭਾਈ ਸਾਹਿਬ ਉਹ ਮੰਜ਼ਰ ਨਹੀਂ ਭੁੱਲਣਾ, ਛੋਟੇ ਛੋਟੇ ਬੱਚਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਤੇ ਮੇਰੀ ਬੇਨਤੀ ਹੈ ਸਾਰੇ ਸਿੱਖ ਪੰਥ ਨੂੰ ਜਿਹੜੇ ਵੀ ਸਿੱਖ ਚੈਨਲ ਦੇਖ ਰਹੀਆਂ ਸੰਗਤਾਂ, ਭਾਈ ਪਿਆਰਿਓ ਜਦੋਂ ਜੂਨ ਦਾ ਮਹੀਨਾ ਚੜ੍ਹਦਾ ਆ, ਇੱਕ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਉਹ ਦਿਹਾੜਾ, ਤੇ 84 ਦੇ ਸਮੂਹ ਸਿੰਘਾਂ ਦੀ ਯਾਦ ਦੇ ਵਿੱਚ ਹਰ ਰੋਜ਼ ਘੱਟ ਤੋਂ ਘੱਟ ਉਹਨਾਂ ਸਿੰਘਾਂ ਦੀ ਯਾਦ ਵਿੱਚ ਆਪਣੇ ਨਿਤਨੇਮ ਦੇ ਨਾਲ ਜਪਜੀ ਸਾਹਿਬ ਜੀ ਦੇ, ਚੌਪੀ ਸਾਹਿਬ ਜੀ ਦੇ ਪਾਠ ਜ਼ਰੂਰ ਕਰਿਆ ਕਰੀਏ, ਕਿਉਂਕਿ ਇਹਨਾਂ ਸ਼ਹੀਦਾਂ ਨੇ ਜਿਹੜੀ ਸਾਡੇ ਵਾਸਤੇ ਕੁਰਬਾਨੀ ਕੀਤੀ ਆ ਉਹ ਇਸ ਕਰਕੇ ਕੀਤੀ ਸੀ ਵੀ ਸਾਡੀ ਪੱਗ, ਸਾਡਾ ਸਿਰ ਮਾਣ ਦੇ ਨਾਲ ਉੱਚਾ ਰਵੇ। ਤੇ ਅਸੀਂ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹਾਂ 84 ਤੋਂ ਬਾਅਦ ਵਿੱਚ ਜਿਹੜਾ ਮੁੜ ਕੇ ਸਿੱਖਾਂ ਦਾ ਕਤਲੇਆਮ ਹੋਇਆ, ਜਿਹੜੀਆਂ ਮੁੜ ਕੇ ਸ਼ਹੀਦੀਆਂ ਹੋਈਆਂ ਦਿੱਲੀ ਵਾਲਾ ਏਰੀਆ ਚਾਹੇ ਪੂਰੇ ਹਿੰਦੁਸਤਾਨ ਦੇ ਵਿੱਚ, ਉਹ ਵੀ ਜਿਹੜਾ ਨਾ ਭੁੱਲਣ ਯੋਗ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ ਉਹਨਾਂ ਸ਼ਹੀਦਾਂ ਦੇ ਚਲਾਏ ਹੋਏ ਪੂਰਨਿਆਂ ਤੇ ਅਸੀਂ ਸਾਰੇ ਚੱਲ ਸਕੀਏ, ਤੇ ਆਪਣੇ ਪੰਥ ਲਈ, ਪੂਰੀ ਮਾਨਵਤਾ ਲਈ, ਮਨੁੱਖਤਾ ਲਈ ਜਿਵੇਂ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਤੇ ਅਸੀਂ ਵੀ ਉਸ ਰਸਤੇ ਤੇ ਚੱਲਦੇ ਹੋਏ ਤਨ ਮਨ ਧਨ ਕਰਕੇ ਜਦੋਂ ਵੀ ਲੋੜ ਪੈਂਦੀ ਪੰਥ ਨੂੰ ਪਿੱਛੇ ਨਾ ਹਟੀਏ, ਗਾਂਹ ਹੋ ਜਾਈਏ। ਸੋ ਮਹਾਰਾਜ ਸੱਚੇ ਪਾਤਸ਼ਾਹ ਇਹ ਸਾਡੀ ਬੇਨਤੀ ਪ੍ਰਵਾਨ ਕਰਨੀ। ਮੈਂ ਜਿਹੜੀ ਆ ਤੁਹਾਡਾ ਯਾਨੀ ਕਿ ਤੁਸੀਂ ਵਿਸਤਾਰ ਸੇ ਦੱਸਿਆ ਬੜਾ ਸਾਹਿਬ, ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਉਹ ਆਏ ਸੀ, ਜਿਹੜੀ ਆਰਮੀ ਭੇਜੀ ਸੀ ਇੰਦਰਾ ਗਾਂਧੀ ਨੇ ਉਸ ਸਮੇਂ ਦੇ ਰਾਸ਼ਟਰਪਤੀ ਗਿਆਨੀ ਜੈਲ ਸੀ ਉਹਨਾਂ ਨੇ, ਕਿ ਅਸੀਂ ਇੱਕ ਅੱਧੇ ਦਿਨ 'ਚ ਮੁੜ ਜਾਣਾ, ਇਹ 'ਚ ਕੋਈ ਅਤਿਕਥਨੀ ਨਹੀਂ ਕਿ ਕਿੰਨੇ ਦਿਨ ਲੱਗੇ ਉਹਨਾਂ ਨੂੰ, ਕਿਸ ਤਰ੍ਹਾਂ ਲੋਹੇ ਦੇ ਚਨੇ ਚਵਾ ਦਿੱਤੇ। ਪੂਰੀ ਦੁਨੀਆ 'ਚ ਇਹ ਗੱਲਾਂ ਹੋਣ ਲੱਗ ਗਈਆਂ ਸੀਗੀਆਂ ਕਿ ਅਗਰ ਸਿੱਖਾਂ ਨੇ ਕਿਤੇ ਬਾਰਡਰ 'ਤੇ ਆਰਮੀ ਦਾ ਮੁਕਾਬਲਾ ਕਰਨਾ ਹੁੰਦਾ, ਕਿਸੇ ਬਾਰਡਰ 'ਤੇ ਜਾ ਕੇ, ਮੰਨ ਲਓ ਹਰਿਆਣੇ ਦੇ ਬਾਰਡਰ 'ਤੇ ਆਣ ਕੇ ਕਰਨਾ ਹੁੰਦਾ, ਤਾਂ ਮੇਰਾ ਖਿਆਲ ਉਹਨੇ ਪੰਜਾਬ 'ਚ ਉਦੋਂ ਵੜਨ ਦੇਣੇ ਨਹੀਂ ਸੀ। ਲੇਕਿਨ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਨਾਂ ਨਾਲ 37 ਹੋਰ ਗੁਰਦੁਆਰਾ ਸਾਹਿਬਾਨਾਂ 'ਤੇ ਇੱਕੋ ਸਮੇਂ ਅਟੈਕ ਕੀਤਾ ਗਿਆ। ਬੜਾ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਇਸ ਤੁਸੀਂ? ਪਹਿਲਾਂ ਤਾਂ ਆਪਣੀ ਸਮੂਹ ਟੀਮ ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਨੇ ਵੀ ਦੱਸਿਆ ਕਿ ਬਈ ਜੂਨ 1984 ਦਾ ਜਿਹੜਾ ਘੱਲੂਘਾਰ ਆਇਆ, ਕਿਉਂਕਿ ਇਹ ਤੀਸਰਾ ਘੱਲੂਘਾਰ ਆਇਆ, ਦੋ ਘੱਲੂਘਾਰ ਪਹਿਲਾਂ ਹੋ ਚੁੱਕੇ ਨੇ ਅਤੇ ਇਹ ਤੀਸਰਾ ਘੱਲੂਘਾਰ ਜਾਣਾ ਆ ਹਮੇਸ਼ਾ ਹੀ ਅਤੇ ਨਾ ਭੁੱਲਣ ਵਾਲਾ ਆ। ਉਹ ਕਹਿੰਦੇ ਤਾਂ ਹੈਗੇ ਨੇ ਕਿ ਬਈ 84 ਨੂੰ ਭੁੱਲ ਜਾਓ, ਪਰ ਲੇਕਿਨ ਇਹ ਭੁੱਲਿਆ ਕਿੱਦਾਂ ਜਾਵੇ ਜਦੋਂ ਕਿ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਕੀਤੇ ਗਏ, ਅੱਖਾਂ ਦੇ ਸਾਹਮਣੇ
मतलब उन्हां नूं मारिया गया है जी, उन्हां नूं मतलब दिल्ली दे विच भी देखिया, अमृतसर विच भी इस तरह हुई कि ना किसे दे किसे नूं उहनूं बांह फट सकिया, ना किसे नूं उहनूं जांदी वार कोई अलविदा कह सकिया, उहदा मूंह पलोस सकिया, नहीं उहनां दे सामने बच्चिआं दे सामने बच्चिआं नूं भी को को के मारिया। सो मतलब जिहड़ा गल करदे आ कि वी 84 दी इहनां ने बेअदबी अकाल तख्त दी ही नहीं कीती, जिस तरह आप जी ने दस्सिया कि 37 होर गुरद्वारिआं च भी कीती आ, मतलब एक तां इक पासे कह दिंदे आ ਇਹ ਦਰਬਾਰ ਸਾਹਿਬ ਦੇ ਵਿੱਚ ਇਹ ਗਿਆਨੀ ਆਪਣੇ ਸੰਤ ਜਰਨੈਲ ਸਿੰਘ ਜੀ ਬੈਠੇ ਸੀਗੇ ਤੇ ਤਾਂ ਵੀ ਉੱਥੇ ਇਹ ਕਰਨਾ ਪਿਆ, ਪਰ ਲੇਕਿਨ ਉਹਨਾਂ ਨੂੰ ਪੁੱਛਿਆ ਜਾਵੇ ਕਿ ਜਿਹੜੇ ਬਾਕੀ 37 ਗੁਰਦੁਆਰਿਆਂ 'ਚ ਬਾਹਰਲੀਆਂ ਹੋਰ ਸਟੇਟਾਂ ਦੇ ਵਿੱਚ ਇੰਨਾ ਤਸ਼ੱਦਦ ਕਰਕੇ ਢਾਹ ਢੇਰੀ ਕੀਤੇ ਆ, ਗੁਰਦੁਆਰਿਆਂ ਦੀ ਬੇਅਦਬੀ ਕੀਤੀ ਆ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕੀਤੀਆਂ, ਇਹ ਨਾ ਭੁੱਲਣ ਵਾਲੀਆਂ ਗੱਲਾਂ ਆ, ਕਦੀ ਵੀ ਨਹੀਂ। ਇੱਕ ਤਾਂ ਹੁਣ ਕਹਿ ਰਹੇ ਨੇ ਭੁੱਲਣਾ ਹੈ 37 ਸਾਲਾਂ 'ਚ, ਪਰ ਲੇਕਿਨ ਤੁਸੀਂ ਇਹ ਦੇਖ ਲਓ ਕਿ 37 ਸਾਲਾਂ ਦੇ ਵਿੱਚ ਜਿਨ੍ਹਾਂ ਨੇ ਇਸ ਦੇ ਉੱਪਰ ਹਮਲਾ ਕੀਤਾ ਉਹ ਬਾਹਰ ਇਕੱਲੇ ਤੁਰੇ ਫਿਰਦੇ ਨੇ, ਕੋਈ ਉਹਨਾਂ 'ਤੇ ਐਕਸ਼ਨ ਨਹੀਂ, ਕੋਈ ਸਾਨੂੰ ਸਿੱਖਾਂ ਨੂੰ ਇਨਸਾਫ਼ ਨਹੀਂ ਮਿਲਿਆ। ਐਂਡ ਅਤੇ ਨਾਲ ਮੈਂ ਇਹ ਦੱਸ ਜਾਵਾਂ ਕਿ ਇਸ ਦੇ ਵਿੱਚ ਰਹਿੰਦੀ ਦੁਨੀਆ ਤੱਕ ਕਾਂਗਰਸ ਕੋਈ ਵੀ ਬੰਦਾ ਆ, ਕਾਂਗਰਸ ਹਮੇਸ਼ਾ ਹੀ ਇਸ ਬਦਨਾਮੀ ਨੂੰ ਇਸ ਕਲੰਕ ਨੂੰ ਆਪਣੇ ਸਿਰ 'ਤੇ ਮੱਥੇ 'ਤੇ ਲੱਗਿਆ ਹੀ ਦੇਖੇਗੀ, ਕਿਉਂਕਿ ਇਸ ਦੇ ਵਿੱਚ ਬੂਟਾ ਸਿੰਘ ਗਿਆਨੀ ਜੈਲ ਸਿੰਘ ਅਤੇ ਨਾਲ ਦਰਬਾਰਾ ਸਿੰਘ, ਉਸ ਵੇਲੇ ਦਰਬਾਰਾ ਸਿੰਘ ਅਤੇ ਗਿਆਨੀ ਜੈਲ ਸਿੰਘ ਉਹਨਾਂ ਦੀ ਖਿੱਚੋ ਖੀਚ ਲੱਗੀ ਹੁੰਦੀ ਸੀ, ਉਸ ਦੇ ਵਿੱਚ ਇਹਨਾਂ ਨੇ ਆਪਣੀ ਚੌਧਰ ਆਪਣੀ ਕੁਰਸੀ ਦੇ ਲਈ ਇਹਨਾਂ ਨੇ ਮਤਲਬ ਗੁਰਦੁਆਰੇ ਨੂੰ ਅਕਾਲ ਤਖ਼ਤ ਸਾਹਿਬ ਨੂੰ, ਕਿਉਂਕਿ ਦੋ ਤਖ਼ਤਾਂ ਦਾ ਪਹਿਲੇ ਤੋਂ ਹੀ ਜਦੋਂ ਤੋਂ ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਕਿਵੇਂ ਬਾਬਰ ਤੋਂ ਲੈ ਕੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੁਣ ਤੱਕ ਮਤਲਬ ਦੋ ਤਖ਼ਤਾਂ ਦਾ ਆਪਸ ਵਿੱਚ ਹੀ ਇਹ ਭੇੜ ਲੱਗਿਆ ਰਿਹਾ, ਮਤਲਬ ਦਿੱਲੀ ਤਖ਼ਤ ਨੇ ਹਮੇਸ਼ਾ ਹੀ ਇਹ ਅਕਾਲ ਤਖ਼ਤ ਸਾਹਿਬ ਜੀ ਨੂੰ ਮਤਲਬ ਇਹਨੂੰ ਨਿਸ਼ਾਨਾ ਹੀ ਬਣਾਇਆ, ਸਿੱਖਾਂ ਨੂੰ ਨਿਸ਼ਾਨਾ ਹੀ ਬਣਾਇਆ, ਸਿੱਖਾਂ ਦੀ ਨਸਲਕੁਸ਼ੀ ਕਰਨ ਦੇ ਲਈ ਉਹਨਾਂ ਹਰ ਤਰ੍ਹਾਂ ਦਾ ਤਸ਼ੱਦਦ ਕਰਦੇ ਰਹੇ ਪਹਿਲਾਂ ਤੋਂ ਹੀ, ਅਤੇ 47 ਤੋਂ ਲੈ ਕੇ ਕਾਂਗਰਸ ਨੇ ਹੁਣ ਤੱਕ ਮਤਲਬ ਇਸ ਚੀਜ਼ 'ਤੇ ਕੋਈ ਵੀ ਇਨਸਾਫ਼ ਸਿੱਖਾਂ ਨੂੰ ਨਹੀਂ ਦਿੱਤਾ। ਅਤੇ ਨਾਲ ਨਾਲ ਇਹ ਵੀ ਦੱਸਦੀ ਜਾਈਏ ਜਿੰਨੀਆਂ ਵੀ ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕੋਈ ਵੀ ਸਰਕਾਰਾਂ ਆਈਆਂ, ਸਰਕਾਰਾਂ ਦੇ ਵਿੱਚ ਬੀਜੇਪੀ ਦੇ ਅਡਵਾਨੀ ਵਰਗਿਆਂ ਨੇ ਆਪ ਇੰਦਰਾ ਗਾਂਧੀ ਨੂੰ ਕਿਹਾ ਕਿ ਵੀ ਤੁਸੀਂ ਇਹ 'ਤੇ ਹਮਲਾ ਕਰੋ, ਅਕਾਲ ਤਖ਼ਤ ਸਾਹਿਬ 'ਤੇ ਹਰਿਮੰਦਰ ਸਾਹਿਬ 'ਤੇ ਹਮਲਾ ਕਰੋ। ਇਸੇ ਤਰ੍ਹਾਂ ਅਕਾਲੀਆਂ ਦੇ ਵਿੱਚੋਂ ਵੀ ਕੁਛ ਕੁ ਮੈਂਬਰ ਜਿਹੜੇ ਸਨ ਉਹਨਾਂ ਨੇ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਇਸ ਚੀਜ਼ ਦਾ ਮਤਲਬ ਜਿਹੜਾ ਸਿੱਖਾਂ ਨੂੰ ਸਿੱਖੀ ਨੂੰ ਸੰਤਾਪ ਹਟਾਉਣ ਲਈ ਇਹ ਕੀਤਾ, ਉਹ ਹੱਥ ਖੜੇ ਕਰਕੇ ਉਹਨਾਂ ਦਾ ਕੋਈ ਨਹੀਂ ਮਰਿਆ, ਉਹ ਕੋਈ ਨਹੀਂ ਮਰੇ, ਉਹਨਾਂ 'ਤੇ ਗੋਲੀ 'ਤੇ ਸਕਰੈਚ ਵੀ ਨਹੀਂ ਆਇਆ, ਐਂਡ ਉਹ ਬਾਹਾਂ ਖੜੀਆਂ ਕਰਕੇ ਬਾਹਰ ਬਚ ਕੇ ਨਿਕਲਿਆ ਹੈ। ਅਤੇ ਮਰਜੀਵੜੇ ਜਿਹੜੇ ਜਿਸ ਤਰ੍ਹਾਂ ਗਿਆਨੀ ਜੀ ਨੇ ਦੱਸਿਆ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਸਾਹਿਬ ਅਤੇ ਨਾਲ ਨਾਲ ਗਿਆਨੀ ਅਮਰੀਕ ਸਿੰਘ ਜੀ, ਜਨਰਲ ਸੁਭੇਗ ਸਿੰਘ ਜੀ ਉਹਨਾਂ ਦੇ, ਅਤੇ ਠਾਰਾ ਸਿੰਘ, ਲਾਹੌਰਾ ਸਿੰਘ ਜੀ, ਇਹਨਾਂ ਸਾਰਿਆਂ ਨੇ ਮਤਲਬ ਜਿੰਨੇ ਵੀ ਸਿੰਘ ਸਨ ਉਹਨਾਂ ਨੇ ਇਸ ਤਰ੍ਹਾਂ ਦੀ ਵਿਉਂਤ ਬੰਦੀ ਦੇ ਨਾਲ ਲੜਾਈ ਲੜੀ ਕਿ ਇੰਡੀਆ ਦੀ ਜਿਹੜੀ ਮਿਲਟਰੀ ਸੀ, ਇੰਡੀਆ ਦੀ ਜਿਹੜੀ ਫੌਜ ਸੀਗੀ ਉਸਨੂੰ ਦਾਣੇ ਚਵਾ ਤੇ ਉਹਨੂੰ ਮਤਲਬ ਜੀ ਮਤਲਬ ਉਹਨਾਂ ਦੇ ਦੰਦ ਖੱਟੇ ਕਰ ਲਈ ਉਹਨਾਂ, ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਵੀ ਇੱਕ ਅੱਧੇ ਦਿਨ 24 ਘੰਟੇ 'ਚ ਅਸੀਂ ਸਭ ਕੁਝ ਕਰਕੇ ਬਾਹਰ ਆ ਜਾਣਾ, ਪਰ ਲੇਕਿਨ ਜਿਹੜੀ ਵਿਉਂਤ ਬਣੀ ਜਨਰਲ ਸੁਭੇਗ ਸਿੰਘ ਉਹਨਾਂ ਦੀ ਸੀਗੀ, ਕਿਉਂਕਿ ਜੇ ਦੇਖਿਆ ਜਾਵੇ ਦੂਏ ਪਾਸੇ ਜਨਰਲ ਸੁਭੇਗ ਸਿੰਘ ਉਹਨਾਂ ਦੀ ਫਿਰ ਅੱਗੇ ਅਗਲੇ ਆਉਣ ਵਾਲੇ ਮੋਢੇ ਗੱਲ 'ਚ ਕਰਦੇ ਹਾਂ, ਪਰ ਲੇਕਿਨ ਮੈਂ ਇਹ ਦੱਸਦਾ ਜਾਵਾਂ ਕਿ ਜਿੱਥੇ ਇਹ ਹੁਣ ਬਰਾੜ ਦੀ ਗੱਲ ਹੈ ਕਿ ਵੀ ਕੁਲਦੀਪ ਬਰਾੜ ਨੇ ਹਮਲਾ ਕੀਤਾ ਸੀਗਾ, ਕਿਉਂਕਿ ਮੋਹਰੇ ਵੀ ਦੂਸਰੇ ਪਾਸੇ ਬਰਾੜ ਸੀਗਾ, ਪਰ ਲੇਕਿਨ ਇਸ ਟਾਈਮ ਬਰਾੜ ਦਾ ਪਰਿਵਾਰ, ਕਿਉਂਕਿ ਉਹਦਾ ਮੁੰਡਾ ਵੀ ਉਹਦੀ ਪਹਿਲੇ ਤਾਂ ਉਸਦੀ ਵਾਈਫ ਵੀ ਕੈਂਸਰ ਦੇ ਨਾਲ ਤੜਫ ਤੜਫ ਕੇ ਮਰੀ, ਅਤੇ ਨਾਲ ਉਸਦਾ ਮੁੰਡਾ ਵੀ ਜਿਹੜਾ ਉਹ ਲਾਸ਼ ਉਸਦੀ ਦਰਿਆ ਵਿੱਚ ਉਸੇ ਤਰ੍ਹਾਂ ਲਾਵਾਰਸ ਹੋ ਕੇ ਮਿਲੀ, ਅਤੇ ਨਾਲ ਉਸਦੇ ਜਿਹੜੇ ਮਤਲਬ ਕਿਉਂਕਿ ਇਹ ਜਿਹੜੇ ਆ ਮੈਂ ਪੜ੍ਹੇ ਹੀ ਨੇ, ਮਤਲਬ ਮੈਂ ਕੋਈ ਉਹਦੇ ਇਹ ਟੇਵਾ ਨਹੀਂ ਬਣਾਇਆ ਸੀ, ਪਰ ਲੇਕਿਨ ਇਹ ਦੱਸ ਰਹੇ ਨੇ ਕਿ ਉਸਦੀ ਬੇਟੀ ਨੇ ਵੀ ਇਹ ਕਾਲੇ ਨਾਲ ਸ਼ਾਦੀ ਕਰਕੇ ਉਹ ਓਵਰਡੋਜ਼ ਦੇ ਨਾਲ ਉਹ ਵੀ ਮਰੀ, ਅਤੇ ਆਪ ਹੁਣ ਉਹ ਗਲ ਦੇ ਕੈਂਸਰ ਦੇ ਨਾਲ ਜਿਹੜਾ ਕਿ ਉਹ ਬੋਲ ਵੀ ਨਹੀਂ ਖਾ ਰਿਹਾ, ਖਾ ਵੀ ਨਹੀਂ ਸਕਦਾ ਚੰਗੀ ਤਰ੍ਹਾਂ, ਉਹ ਹੁਣ ਤੜਫ ਤੜਫ ਕੇ ਮਰੇਗਾ। ਅੱਜ ਤੱਕ ਇਹੀ ਗੱਲ ਆ ਰਹੀ ਹੈ ਕਿ ਜਿਸ ਕਿਸੇ ਨੇ ਵੀ ਅਕਾਲ ਤਖ਼ਤ ਸਾਹਿਬ ਨਾਲ ਮੱਥਾ ਲਾਇਆ ਉਹ ਹਮੇਸ਼ਾ ਹੀ ਗਰਕ ਹੋਇਆ, ਉਹਦਾ ਪਰਿਵਾਰ ਸਾਰਾ ਗਰਕ ਹੋਇਆ, ਪਰ ਲੇਕਿਨ ਇਹਨਾਂ ਨੇ ਜਿੰਨਾ ਤਸ਼ੱਦਦ ਸਿੱਖ ਕੌਮ 'ਤੇ, ਜਿਸ ਤਰ੍ਹਾਂ ਇਹਨਾਂ ਨੇ ਦੋ ਗੱਲਾਂ ਨੂੰ ਦੇਖਿਆ, ਇੱਕ ਤਾਂ ਜੇਠ ਦੇ ਮਹੀਨੇ ਇਹ ਆਪਣਾ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ
ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬਹੁਤ ਸ਼ਾਂਤੀ ਦੇ ਪੁੰਜ ਉਹਨਾਂ ਦੇ ਗੁਰਪੁਰਬ ਨੂੰ ਮਨਾਉਣ ਲਈ ਜਿਹੜੀਆਂ ਸੰਗਤਾਂ ਆਈਆਂ ਸਨ ਉਹਨਾਂ ਦੇ ਮਤਲਬ ਤੇ ਦੂਸਰੇ ਪਾਸੇ ਇੰਨੀ ਗਰਮੀ ਦੇ ਵਿੱਚ ਇਹਨਾਂ ਨੇ ਸੋਚਿਆ ਕਿ ਵੀ ਨਾ ਇਹਨਾਂ ਨੂੰ ਪਾਣੀ ਮਿਲੇਗਾ ਤੇ ਗਰਮੀ ਦੇ ਵਿੱਚ ਵੀ ਇਹ ਮਰ ਜਾਣਗੇ ਪਰ ਲੇਕਿਨ ਉਹ ਜਿਨ੍ਹਾਂ ਨੇ ਵੀ ਜਿਨ੍ਹਾਂ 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 ਬੰਦਿਆਂ ਦੇ ਵੀ ਕਿਉਂਕਿ ਮੈਂ ਪਰਸੋਂ ਚੌਥ ਵੀ ਇੰਟਰਵਿਊ ਸੁਣਦਾ ਸੀਗਾ ਇਹ ਗਿਆਨੀ ਅਮਰੀਕ ਸਿੰਘ ਉਹਨਾਂ ਦੇ ਇਹ ਸਪੁੱਤਰ ਦੀ ਅਤੇ ਨਾਲੇ ਉਹਨਾਂ ਦੀ ਸਪਤਨੀ ਦੀ ਵੀ ਕਿਸ ਤਰ੍ਹਾਂ ਉਹਨਾਂ ਦੇ ਸਾਹਮਣੇ ਕਹਿਰ ਗੁਜ਼ਰਿਆ ਉੱਥੇ ਜੀ ਮਤਲਬ ਦਰਬਾਰ ਸਾਹਿਬ ਦੇ ਵਿੱਚ ਲਾਸ਼ਾਂ ਢੇਰ ਲੱਗੇ ਹੋਏ ਸਨ ਕੋਈ ਤੜਫ ਕੇ ਮਰ ਰਿਹਾ ਸੀ ਕੋਈ ਪਾਣੀ ਮੰਗ ਰਿਹਾ ਸੀ ਅਤੇ ਕੋਈ ਮਤਲਬ ਜੀ ਇਹ ਮਰਿਆ ਦੇ ਉੱਪਰ ਦੀ ਲੰਘ ਰਹੇ ਸਨ ਜੀ ਮਤਲਬ ਸੋ ਇਹ ਜਿਹੜੇ ਤਸ਼ੱਦਦ ਆ ਇਹ ਕਦੀ ਵੀ ਨਹੀਂ ਭੁੱਲਣਾ ਕਿਉਂਕਿ ਬੇਅਦਬੀ ਤਾਂ ਤੋਸ਼ੇਖਾਨੇ 'ਚ ਵੀ ਹੋਈ ਆ ਬੇਅਦਬੀ ਤਾਂ ਸਾਡੀਆਂ ਮਤਲਬ ਹੋਰ ਚੀਜ਼ਾਂ ਦੀ ਵੀ ਹੋਈ ਆ ਪਾਵਨ ਬੀੜਾਂ ਦੀ ਵੀ ਹੋਈ ਆ ਹਸਤਲਿਖਤ ਬੀੜਾਂ ਦੀ ਵੀ ਹੋਈ ਆ ਉਸ ਤੋਂ ਉਪਰੰਤ ਸੋਨੇ ਦੇ ਪਾਣੀ ਨਾਲ ਲਿਖੀ ਮਹਾਰਾਜ ਦਾ ਸਰੂਪ ਜਿਹੜਾ ਸੀਗਾ ਉਹ ਵੀ ਕਿੱਥੋਂ ਚੱਕਿਆ ਗਿਆ ਤੇ ਕਿਉਂਕਿ ਲਾਇਬ੍ਰੇਰੀ ਨੂੰ ਅੱਗ ਨਹੀਂ ਲੱਗੀ ਉਹਨਾਂ ਦਾ ਸਮਾਨ ਪਹਿਲਾਂ ਚੱਕ ਲਿਆ ਸੀ ਬਾਕੀ ਠੀਕ ਆ ਥੋੜੇ ਮੋਟੇ ਪੇਪਰ ਜਲੇ ਵੀ ਹੋਣਗੇ ਪਰ ਲੇਕਿਨ ਜਿਹੜੇ ਮੇਨ ਚੀਜ਼ਾਂ ਸਨ ਉਹਨਾਂ ਨੇ ਅੱਗੇ ਪਿੱਛੇ ਕਰ ਲਈਆਂ ਜਿਹਨਾਂ ਦਾ ਹਾਲੇ ਤੱਕ ਕੋਈ ਹਿਸਾਬ ਨਹੀਂ ਹੈਗਾ ਮੈਂ ਤੇ ਇਹ ਕਹਾਂਗਾ ਹਰ ਇੱਕ ਸਰਕਾਰ ਨੇ ਆਪਣੀ ਕੁਰਸੀ ਨੂੰ ਪੱਕਿਆਂ ਕਰਨ ਦੇ ਲਈ ਨਾ ਸਿੱਖਾਂ ਨੂੰ ਮੋਹਰਾ ਬਣਾਇਆ ਅਤੇ ਸਿੱਖਾਂ ਦੇ ਗੁਰਦੁਆਰਿਆਂ ਦੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਦੀ ਬੇਅਦਬੀ ਕੀਤੀ ਆ ਸੋ ਇਹ ਜਿਹੜਾ ਆ ਇਹਦਾ ਦੇਣ ਹਮੇਸ਼ਾ ਹੀ ਬੰਦਾ ਦੇਣ ਦਾ ਰਹੇਗਾ ਖਾਸ ਕਰਕੇ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਕਾਂਗਰਸ ਸਰਕਾਰ ਜਿਹੜੀ ਆ ਉਹ ਐਂਡ ਦਾ ਕਿਉਂਕਿ 47 ਤੋਂ ਲੈ ਕੇ ਉਹ ਸਰ ਹਮੇਸ਼ਾ ਹੀ ਚਲੋ ਬਾੜਾ ਸਾਹਿਬ ਮੁੜ ਕੇ ਤੁਹਾਡੇ ਦੁਆਰੇ ਆਊਂਗਾ ਬਾੜਾ ਸਾਹਿਬ ਦੁਆਰੇ ਤੁਹਾਡੇ ਕੋਲ ਵੀ ਪੁੱਛੂਗਾ ਕਿਉਂਕਿ ਆਪਾਂ ਨਾਲ ਦੇ ਪੁੱਛਣਾ ਕਿਉਂਕਿ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਸੋ ਮੈਂ ਰਹੀ ਹਾਂ ਤੁਹਾਡਾ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਇਹ 'ਚ ਕੋਈ ਅਤਕਥਨੀ ਨਹੀਂ ਕਿ ਉਸ ਸਮੇਂ ਦੀ ਸਰਕਾਰ ਨੇ ਕਿਸ ਤਰ੍ਹਾਂ ਸਿੱਖਾਂ ਨੂੰ ਕੋਹ ਕੋਹ ਕੇ ਇਕੱਲੇ ਦਰਬਾਰ ਸਾਹਿਬ ਇਕੱਲੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਨਹੀਂ ਪੰਜਾਬ ਪੂਰੇ ਵਿੱਚ ਪਿੰਡਾਂ ਨਾਲੋਂ ਪਿੰਡ ਕੱਟ ਦਿੱਤੇ ਗਏ ਸ਼ਹਿਰਾਂ ਨਾਲੋਂ ਸ਼ਹਿਰ ਕੱਟ ਦਿੱਤੇ ਗਏ ਇੱਕ ਪਿੰਡ ਤੋਂ ਦੂਸਰੇ ਪਿੰਡ ਤੱਕ ਜਾਣਾ ਨਸੀਬ ਨਹੀਂ ਸੀ ਹੁੰਦਾ ਉਹ ਜ਼ਖਮ ਅੱਜ ਵੀ ਹਰ ਸਿੱਖ ਦੇ ਹਿਰਦੇ ਦੇ ਅੰਦਰ ਇੱਕ ਨਸੂਰ ਦੀ ਤਰ੍ਹਾਂ ਹੈ ਜੋ ਹਰ ਰੋਜ਼ ਸਿਮਦਾ ਉਹਨੂੰ ਹਰ ਰੋਜ਼ ਬੰਦਾ ਚੇਤੇ ਕਰਦਾ ਉਹਦੀ ਪੀੜਾ ਨਾ ਉਹਦੀ ਪੀੜਾ ਵਿੱਚੋਂ ਗੁਜ਼ਰਦਾ ਉਹਨੂੰ ਕਦੀ ਨਹੀਂ ਭੁਲਾਇਆ ਜਾ ਸਕਦਾ ਅੱਜ ਜੋ ਕਹਿੰਦੇ ਨੇ ਭੁਲਾ ਦਿਓ ਉਹ ਆਪਾਂ ਬਿਲਕੁਲ ਨਹੀਂ ਭੁਲਾ ਸਕਦੇ ਇਹ ਜੋ ਤੀਜਾ ਘੱਲੂਘਾਰ ਆ ਸਿੱਖ ਕੌਮ 'ਤੇ ਵਾਪਰਿਆ ਇਹ ਇੱਕ ਨਾ ਭੁੱਲਣ ਵਾਲਾ ਇੱਕ ਛਾਪ ਹੈ ਨਾ ਭੁੱਲਣ ਵਾਲੀ ਗੱਲ ਆ ਸੋ ਕਾਲੇ ਭਾ ਉਸ ਸਮੇਂ ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮੈਂ ਦੱਸਿਆ ਕਿ ਪਿੰਡਾਂ ਨਾਲੋਂ ਪਿੰਡ ਕੱਢ ਦਿੱਤੇ ਕਿਸੇ ਨੂੰ ਕੋਈ ਮੀਡੀਆ ਦੇ ਅੱਜ ਕੱਲ੍ਹ ਤਾਂ ਟੈਲੀਫੋਨ ਹੈ ਕਿ ਟੈਲੀਫੋਨ ਵੀ ਨਹੀਂ ਸਨ ਉਦੋਂ ਲੇਕਿਨ ਖਬਰਾਂ ਵੀ ਨਹੀਂ ਸੀ ਆ ਰਹੀਆਂ ਅਤੇ ਉਦੋਂ ਕੀ ਬੀਤਦੀ ਹੋਵੇਗੀ ਪੰਜਾਬ ਦੇ ਲੋਕਾਂ ਦੇ ਦਿਲਾਂ ਉੱਤੇ ਦੇਖੋ ਬਲਹਾਰ ਜੀ ਦੂਰ ਦਰੇਡੇ ਦੇਸਾਂ ਵਿਦੇਸਾਂ ਵਿੱਚ ਸੁਣ ਰਹੀਆਂ ਸਿੱਖ ਟੀਵੀ ਨੂੰ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ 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 ਉਹ ਸਾਰਾ ਕੁਛ ਦ੍ਰਿਸ਼ ਉੱਥੇ ਪਿੰਡ ਦੇਖਿਆ ਸਾਡਾ ਸਾਡੇ ਘਰ ਤੋਂ 5 ਕਿਲੋਮੀਟਰ ਦੇ ਉੱਤੇ ਸਾਡਾ ਲੋਹੀਆਂ ਸ਼ਹਿਰ ਆ ਅਤੇ ਉਹ ਲੋਹੀਆਂ ਸ਼ਹਿਰ ਦੀ ਜਿਹੜੀ ਨਕੋਦਰ ਨੂੰ ਸੜਕ ਜਾਂਦੀ ਆ ਉੱਤੋਂ ਲੋਹੀਆਂ ਤੋਂ ਬਾਹਰ ਉਹ ਸੜਕ 'ਤੇ ਕਿਸੇ ਨੂੰ ਵੀ ਜਾਣ ਨਹੀਂ ਸੀ ਦਿੱਤਾ ਜਾਂਦਾ ਜਿੱਦਾਂ ਤੁਸੀਂ ਦੱਸਿਆ ਨਾ ਵੀ ਸਾਰੇ ਪਿੰਡਾਂ ਨੂੰ ਤੋੜ ਦਿੱਤਾ ਅਤੇ ਅਸੀਂ ਉਦੋਂ ਜੰਗ ਹੁੰਦੇ ਸੀ ਛੋਟੀ ਉਮਰ ਸੀਗੀ ਅਤੇ ਉਦੋਂ ਅਸੀਂ ਇਕੱਠੇ ਹੋ ਕੇ ਵਾਹਵਾ 10-15 ਜਾਣੇ ਅਤੇ ਅਸੀਂ ਕਿਹਾ ਵੀ ਚਲੋ ਵੀ ਦਰਬਾਰ ਸਾਹਿਬ ਨੂੰ ਚੱਲਦੇ ਹਾਂ ਉਦੋਂ ਘਰੇ ਵੀ ਨਹੀਂ ਸੀ ਦੱਸਦੇ ਉਦੋਂ ਉਮਰ ਇੱਦਾਂ ਦੀ ਹੁੰਦੀ ਆ ਅਤੇ ਉਦੋਂ ਅਸੀਂ ਉੱਥੇ ਲੋਹੀਆਂ ਗਏ ਅਤੇ ਸਾਨੂੰ ਲੋਹੀਆਂ ਹੀ ਘੇਰ ਲਿਆ ਅਤੇ ਲੋਹੀਆਂ ਸੜਕ ਦੇ ਮੇਨ ਸੜਕ ਦੇ ਉੱਤੇ ਜਿਹੜੀ ਸੜਕ ਜਾਣੀ ਕਿ ਅੰਮ੍ਰਿਤਸਰ ਨੂੰ ਗੋਇੰਦਵਾਲ ਸਾਹਿਬ ਨੂੰ ਜਾਂਦੀ ਸੁਲਤਾਨਪੁਰ ਨੂੰ ਜਾਂਦੀ ਤੁਸੀਂ ਜਾ ਹੀ ਨਹੀਂ ਸੀ ਸਕਦੇ ਸਾਰੇ ਕਰਫਿਊ ਲੱਗਾ ਪਿਆ ਸੀ ਅਤੇ ਉਹ ਜਿਹੜੀ ਇਹ ਪਲੈਨਿੰਗ ਸੀਗੀ ਇਹ ਪਲੈਨਿੰਗ ਇਹਨਾਂ ਦੀ ਜਿਹੜੀ ਸੀਗੀ ਇਹਨਾਂ ਨੂੰ ਬਹੁਤ ਪੁਰਾਣੀ ਇਹਨਾਂ ਨੇ ਪਹਿਲੋਂ ਬਣਾਈ ਹੋਈ ਸੀਗੀ ਇਹ ਸਾਰਾ ਸਾਜਿਸ਼ ਰਚੀ ਗਈ ਕਿ ਸਿੱਖਾਂ ਨੂੰ ਬਦਨਾਮ ਕਿਵੇਂ ਕਰਨਾ ਹੈ ਉਹਨੂੰ ਇਹ ਵੀ ਭਿੰਡਰਾਂ ਵਾਲੇ ਨੇ ਦੱਸਿਆ ਉੱਥੇ ਉਹ ਸੁਪਰਾਮੈਨ ਸਵਾਮੀ ਆ ਹੁਣ ਇਸ ਵੇਲੇ ਉਹਨਾਂ ਦਾ ਵੀ ਉਹ ਭਾਜਪਾ ਵਾਲਿਆਂ ਦਾ ਵਾ ਉਸ ਵੇਲੇ ਦੀਆਂ ਉਹਦੀਆਂ ਇੰਟਰਵਿਊਆਂ ਭਿੰਡਰਾਂ ਵਾਲੇ ਦੇ ਨਾਲ ਵੀ ਆ ਉਹਨੇ ਭਿੰਡਰਾਂ ਵਾਲੇ ਨਾਲ ਐਂਟਰ ਕੀਤੀ ਉਹਨੇ ਸੰਤਾਂ ਨੂੰ ਸਵਾਲ ਕੀਤਾ ਕਿ ਸੰਤ ਜੀ ਅਤੇ ਉਹ ਕਹਿੰਦਾ ਵੀ ਜਿਹੜੇ ਮਹਾਂਪੁਰਸ਼ ਸੀਗੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਉਹ ਉਹਨੂੰ ਇੰਦਰਾ ਨੂੰ ਬੀਬਾ ਜੀ ਕਹਿ ਕੇ ਬੁਲਾਉਂਦੇ ਸੀ ਵੀ ਬੀਬਾ ਜੀ ਹੁਣ ਕੀ ਕਹਿੰਦੇ ਆ ਅਤੇ ਉਸ ਸਮੇਂ ਦੇ ਵਿੱਚ
ਉਹ ਸੁਪਰਾਮਨ ਸਵਾਮੀ ਇੰਟਰਵਿਊ ਦੋ ਤਿੰਨ ਵਾਰੀ ਸੰਤਾਂ ਨੂੰ ਮਿਲਣ ਗਿਆ ਤੇ ਉਹ ਜਿਹੜਾ ਖਰੀ ਕਿਹੜਾ ਕਿੰਨੇ ਨੰਬਰ ਕਮਰਾ ਹੁੰਦਾ ਸੀ ਉੱਥੇ ਕਹਿੰਦੇ ਉਹ ਮਤੇ ਲਿਖਦੇ ਆ ਜਿਹੜੇ ਕਿਹੜੇ ਬੰਦੇ ਨੂੰ ਗੱਡੀ ਚਾੜਨਾ ਤੇ ਉਹ ਕਹਿੰਦਾ ਵੀ ਜਿੰਨੇ ਜਿੰਨੇ ਉਹ ਕਮਰਿਆਂ ਦਾ ਦੱਸਿਆ ਮੈਨੂੰ, ਮੈਂ ਸਾਰੇ ਕਮਰਿਆਂ ਦਾ ਸੰਤ ਜੀ ਨੂੰ ਕਿਹਾ ਵੀ ਮੈਨੂੰ ਉਹ ਕਮਰੇ ਦਿਖਾਓ। ਕਹਿੰਦੇ ਜਦੋਂ ਅਸੀਂ ਉਹ ਸਾਰੇ ਕਮਰੇ ਮੈਨੂੰ ਦਿਖਾਏ ਤਾਂ ਉਹ ਕਮਰੇ ਬਿਲਕੁਲ ਖਾਲੀ ਸੀ, ਜਾਂ ਉੱਥੇ ਇੱਕ ਦੋ ਸਿੰਘ ਬੈਠੇ ਪਾਠ ਕਰੀ ਜਾਂਦੇ ਸੀ। ਤਾਂ ਕਹਿੰਦਾ ਫਿਰ ਮੈਂ ਸੰਤਾਂ ਨੂੰ ਸਵਾਲ ਕੀਤਾ, ਸੰਤ ਜੀ ਤੁਸੀਂ ਅਸਲਾ ਬਹੁਤ ਰੱਖਿਆ। ਉਹ ਕਹਿੰਦੇ ਵੀ ਤੂੰ ਦੇਖ ਲਾ ਜੇ ਹੈਗਾ ਤਾਂ ਕਿਤੇ ਬਿਲਕੁਲ। ਤੇ ਉਹ ਕਹਿੰਦੇ ਵੀ ਦੇਖ ਕਿੱਥੇ ਆ। ਉਹ ਕਹਿੰਦਾ ਸੰਤ ਜੀ ਤੁਸੀਂ ਖਾਲਿਸਤਾਨ ਚਾਹੁੰਦੇ ਆ? ਉਹ ਕਹਿੰਦਾ ਨਹੀਂ ਜੀ, ਮੈਂ ਖਾਲਿਸਤਾਨ ਨਹੀਂ ਚਾਹੁੰਦਾ, ਤੇ ਜੇ ਬੀਬਾ ਖਾਲਿਸਤਾਨ ਦੇ ਕੇ ਰਾਜੀ ਆ ਤਾਂ ਮੈਂ ਨਾਮ ਨਹੀਂ ਕਰਦਾ। ਬਿਲਕੁਲ, ਮਤਲਬ ਇਹ ਮਹਾਂਪੁਰਸ਼ ਖਾਲਿਸਤਾਨ ਦੀ ਮੰਗ ਨਹੀਂ ਕਰਦੇ ਸੀ, ਇਹ ਖਾਲਿਸਤਾਨ ਨੂੰ ਇੱਕ ਹਊਆ ਬਣਾਇਆ ਗਿਆ। ਜਿਸ ਤਰ੍ਹਾਂ ਹੁਣ ਇੱਕ ਹਊਆ ਸਾਡੇ ਕਿਸਾਨ ਅੰਦੋਲਨ ਨੂੰ ਹਊਆ ਬਣਾ ਰਿਹਾ ਕਿ ਇਹਨੂੰ ਇੱਕ ਬਾਹਰਲੀਆਂ ਏਜੰਸੀਆਂ ਚਲਾ ਰਹੀਆਂ, ਖਾਲਿਸਤਾਨ ਦਾ ਮੁੱਦਾ ਉਹਦੇ ਵਿੱਚ ਵੀ ਵਾੜਿਆ ਗਿਆ ਬਹੁਤ, ਪਰ ਉਹਦੇ ਤੋਂ ਵਾਹਿਗੁਰੂ ਨੇ ਕਿਰਪਾ ਕੀਤੀ ਕਿ ਕਿਸਾਨ ਵੀਰਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਉਹ ਮੁੱਦੇ ਤੋਂ ਭੜਕਣ ਤੋਂ ਬਚਾਇਆ ਗਿਆ, ਔਰ ਗੁਰੂ ਨੇ ਆਪ ਲਾਜ ਰੱਖ ਕੇ ਬਚਾਇਆ ਉਹਨੂੰ। ਇਹ ਇੱਕ ਪਲੈਨਿੰਗ ਬਾਈ ਪਲੈਨਿੰਗ ਸਾਰਾ ਕੀਤਾ, ਪਰ ਜੇ ਮੈਂ ਕਹਾਂ ਇਹ ਇੰਦਰਾ ਗਾਂਧੀ ਦੀ ਆਪਦੀ ਸਿਆਸਤ ਦੀ ਲਾਈਫ ਦੀ ਸਭ ਤੋਂ ਵੱਡੀ ਮਿਸਟੇਕ ਸੀ, ਔਰ ਉਹਨੂੰ ਮਿਸਲੀਡ ਕੀਤਾ ਗਿਆ ਇਸ ਮਿਲਟਰੀ ਅਫੀਸਰਾਂ ਨੇ ਕਿ ਇਹ 2 ਘੰਟੇ ਦੀ ਸਾਰੀ ਮਾਰ ਆ, 2 ਘੰਟਿਆਂ ਦੇ ਵਿੱਚ ਬੰਦਾ ਕੋਈ ਨਹੀਂ ਮਰੂਗਾ। ਤੇ ਸੁਪਰਾਮਨ ਸਵਾਮੀ ਉਹ ਇੰਟਰਵਿਊ ਮੈਂ ਉਹਦੀ ਸੁਣੀ ਆ, ਉਹਦੇ ਵਿੱਚ ਕਹਿੰਦਾ ਬੀਬਾ ਦੇਖੀ ਕਿਤੇ ਤੁਸੀਂ ਬੀਬੀ ਜੀ ਕਿਤੇ ਪੰਗਾ ਸਿੰਘਾਂ ਨਾਲ ਨਾ ਲੈ ਲਿਓ, ਸਿੰਘਾਂ ਨੇ ਅੱਜ ਤਾਈਂ ਕੋਈ ਬੰਦਾ ਛੱਡਿਆ ਨਹੀਂ ਜਿਨ੍ਹਾਂ ਨੇ ਵੀ ਉਹਨਾਂ ਨਾਲ ਵੈਰ ਕਮਾਇਆ। ਤੇ ਇਹ ਸਭ ਤੋਂ ਵੱਡੀ ਇੰਦਰਾ ਗਾਂਧੀ ਦੀ ਮਿਸਟੇਕ ਸੀ, ਬਾਈ ਪਲੈਨਿੰਗ ਸੀ, ਸਾਰੇ ਪੰਜਾਬ ਨੂੰ ਸਾਰੀਆਂ ਸੜਕਾਂ ਨੂੰ ਸੀਲ ਕੀਤਾ ਗਿਆ ਤਾਂ ਕਿ ਜਿਹੜੀਆਂ ਗੁਰੂ ਦੀਆਂ ਸੰਗਤਾਂ ਉਹ ਦਰਬਾਰ ਸਾਹਿਬ ਤੱਕ ਨਾ ਪਹੁੰਚੀਆਂ ਜਾਂ ਪਹੁੰਚਣ। ਤੇ ਜਿੱਦਾਂ ਆਪਾਂ ਨੂੰ ਪਤਾ ਹੀ ਆ ਕਿ ਉਹ 2 ਘੰਟੇ ਦਾ ਟਾਰਗੇਟ ਲੈ ਕੇ ਅਸੀਂ ਵੀ ਦੋਵਾਂ ਘੰਟਿਆਂ 'ਚ ਇਹਨੂੰ ਫਤਿਹ ਕਰਾਂਗੇ, ਪਰ ਉਹ ਮੋਹਰੇ ਵੀ ਜਿਸ ਨੇ ਇੱਕ ਬੰਗਲਾਦੇਸ਼ ਬਣਾਇਆ ਹੋਵੇ ਜਰਨੈਲ ਨੇ, ਤੇ ਉਹਦਾ ਬ੍ਰੇਨ ਕਿੱਡਾ ਵੱਡਾ ਬ੍ਰੇਨ ਹੋਊਗਾ, ਉਹਦੇ ਕੋਲ ਕਿੰਨੇ ਵੱਡੇ ਵੱਡੇ ਬ੍ਰੇਨੀ ਬੰਦੇ ਸੀ। ਉਹਨੇ ਵਿਉਂਤਬੰਦੀ ਉਹਦੀ ਇੱਦਾਂ ਦੀ ਕੀਤੀ ਸੀ ਕਿ ਜਿਹੜੀ ਇਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਕੋਲ ਖਨੀ ਸਿਰਫ ਦਨਾਲੀ ਰਫਲਾਈਆਂ ਜਾਂਦੀਆਂ। ਇਹ ਮਾਰ ਬਹੁਤ ਵੱਡੀ ਤਕੜੀ ਮਿਲਟਰੀ ਨੂੰ ਲੱਗੀ, ਤੇ ਜਦੋਂ ਫਿਰ ਜਿਹੜੀ ਮਿਲਟਰੀ 12-12, 14-14 ਸੌ ਦਾ ਜਥਾ ਜਿਹੜਾ ਮਿਲਟਰੀ ਦਾ ਬਣਾ ਕੇ ਅੰਦਰ ਭੇਜਦੇ ਸੀ, ਤੇ ਉਹ ਇੱਕੋ ਇੱਕੋ ਸਕਿੰਟ ਦੇ ਵਿੱਚ ਨਾ ਚੱਕ ਦਿੰਦੇ ਸੀ ਉਹ। ਤੇ ਇਹ ਤਾਂ ਮੁੜ ਕੇ ਇਹਨਾਂ ਨੂੰ ਪਤਾ ਲੱਗਾ ਕਿ ਉੱਥੇ ਅੰਦਰ ਜਿਹੜੇ ਹੋਲ ਕੀਤੇ ਹੋਏ ਆ ਅੰਦਰੋਂ ਗੋਲੀ ਜਿੰਨੇ, ਉਹਦੇ ਵਿੱਚ ਦੀ ਮਿਲਟਰੀ ਦੀ ਗੋਲੀ ਵੱਜ ਨਹੀਂ ਸੀ ਸਕਦੀ, ਤੇ ਉਹਨਾਂ ਦੀਆਂ ਗੋਲੀਆਂ ਮਿਲਟਰੀ ਨੂੰ ਉਹ ਸ਼ੂਟ ਕਰਦੀਆਂ ਸੀਗੀਆਂ। ਇਹ ਤਾਂ ਉਹਨਾਂ ਨੇ ਬੜੀ ਤਕੜੀ ਉਹਨਾਂ ਨੇ ਪਲੈਨਿੰਗ ਸੀਗੀ ਪਹਿਲੋਂ ਹੀ, ਸੰਤਾਂ ਨੂੰ ਵੀ ਇਹ ਇਨਫੋਰਮੇਸ਼ਨ ਮਿਲ ਚੁੱਕੀ ਸੀ ਕਿ ਇੱਕ ਦਿਨ ਮਿਲਟਰੀ ਜ਼ਰੂਰ ਹਮਲਾ ਕਰੂਗੀ ਦਰਬਾਰ ਸਾਹਿਬ 'ਚ, ਤੇ ਤਾਂ ਕਰਕੇ ਜਨਰਲ ਸੁਬੇਗ ਸਿੰਘ ਹੋਣਾ ਨੇ ਸਾਰੀਆਂ ਆਪਦੀਆਂ ਤਿਆਰੀਆਂ ਕੀਤੀਆਂ ਸੀ। ਪਰ ਜਿਹੜੇ ਲੋਕੀ ਜਾਂ ਜਿਹੜੀਆਂ ਗੌਰਮੈਂਟਾਂ ਇਹ ਕਹਿੰਦੀਆਂ ਕਿ ਇਸ ਚੀਜ਼ ਨੂੰ ਭੁੱਲ ਜਾਓ, ਜੇ ਤਾਂ ਸਾਡੇ ਸਿੱਖ ਕੌਮ ਔਰੰਗਜ਼ੇਬ ਦਾ ਮੱਸੇ ਰੰਗੜ ਹੋਣਾ ਦਾ ਤੇ ਗੁਰੂ ਅਰਜਨ ਪਾਤਸ਼ਾਹ ਨੂੰ ਚੰਦੂ ਵਰਗਿਆਂ ਦਾ ਇਤਿਹਾਸ ਭੁੱਲ ਗਏ ਆ ਪੁਰਾਣਾ, ਤੇ ਇਹ ਵੀ ਫਿਰ ਭੁੱਲਿਆ ਜਾ ਸਕਦਾ, ਪਰ ਅੱਜ ਤਾਈਂ ਕੋਈ ਸਿੰਘਾਂ ਨੇ ਪੁਰਾਣਾ ਇਤਿਹਾਸ ਅੱਜ ਤਾਈਂ ਨਹੀਂ ਭੁੱਲਿਆ। ਤੇ ਇਹ ਲੋਕਾਂ ਦੀਆਂ ਆਉਣ ਵਾਲੀਆਂ ਨਵੀਆਂ ਪੀੜ੍ਹੀਆਂ, ਆਉਣ ਵਾਲੇ ਦੁਨੀਆਂ ਤੱਕ ਜਿੰਨਾ ਚਿਰ ਦੁਨੀਆ ਆਬਾਦ ਰਹੂਗੀ ਇਹ ਧਰਤੀ ਤੇ, ਇਹ ਬਲਹਾਰ ਸਿੰਘ ਜੀ ਦੁਖਦਾਈ ਘਟਨਾ, ਸਿੱਖਾਂ ਦੇ ਜਿਹੜੇ ਜ਼ਖਮ ਹੈ ਉਹ ਅੱਲੇ ਰਹਿਣਗੇ, ਤਾਜ਼ੇ ਰਹਿਣਗੇ, ਤੇ ਉਹਨਾਂ ਚੋਂ ਹਮੇਸ਼ਾ ਖੂਨ ਸਿੰਮਦਾ ਰਹੂਗਾ। ਬਿਲਕੁਲ ਜੀ, ਮੈਂ ਰਿਣੀ ਆ ਤੁਹਾਡਾ ਕਾਲੇ ਭੱਤ, ਤੁਸੀਂ ਬੜਾ ਵਿਸਤਾਰ ਸਾਹਿਬ ਦੱਸਿਆ, ਆਪਣੀ ਜ਼ਿੰਦਗੀ ਨਾਲ ਜੁੜੀ ਵੀ ਗੱਲ ਦੱਸੀ। ਯਾਨੀ ਹਰਦੀਪ ਸਿੰਘ ਜੀ, ਕਿਉਂਕਿ ਹਰ ਧਰਮ ਵਿੱਚ ਹਰ ਇਨਸਾਨ ਮਾੜਾ ਨਹੀਂ ਹੁੰਦਾ, ਜੇ ਹਿੰਦੂ ਧਰਮ, ਕਿਉਂਕਿ ਇੰਦਰਾ ਗਾਂਧੀ ਦਾ ਧਰਮ ਹਿੰਦੂ ਸੀ, ਕੋਈ ਉਹਨੂੰ ਕਹਿਣ ਦਾ ਮੁਸਲਮਾਨ ਸੀ, ਚਲੋ ਆਪਾਂ ਅੱਜ ਇਸ ਦੁਵਿਧਾ ਵਿੱਚ ਨਹੀਂ ਪੈਣਾ, ਲੇਕਿਨ ਹਿੰਦੂ ਧਰਮ ਵਿੱਚੋਂ ਵੀ ਕਈ ਲੋਕ ਚੰਗੇ ਨੇ, ਅੱਜ ਵੀ ਚੰਗੇ ਨੇ, ਪਹਿਲਾਂ ਵੀ ਚੰਗੇ ਸਨ, ਸਦੀਆਂ ਤੋਂ ਚੰਗੇ ਆ ਰਹੇ, ਤੇ ਕਈ ਆਪਣੇ ਵੀ ਮਾੜੇ ਨੇ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖਾਂ ਜੇ ਗਦਾਰ ਨਾ ਹੁੰਦੇ ਤਾਂ ਸਿੱਖ ਕੌਮ ਵਰਗੀ ਕੌਮ ਨਾ ਹੁੰਦੀ ਕੋਈ, ਗਦਾਰੀ ਹੋਣ ਦੇ ਬਾਵਜੂਦ ਵੀ ਸਿੱਖ ਕੌਮ ਪੂਰੀ ਦੁਨੀਆਂ ਚੜ੍ਹਦੀ ਕਲਾ। ਲੇਕਿਨ
ਕਿਉਂ ਤੁਸੀਂ ਵਿੱਚ ਜ਼ਿਕਰ ਕੀਤਾ ਸੀ ਦਮਦਮੀ ਟਕਸਾਲ ਦਾ ਜੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀ ਉਹਦੇ 14ਵੇਂ ਮੁਖੀ ਸਨ ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਕਿਸ ਤਰ੍ਹਾਂ ਅੱਜ ਵੀ ਸਿੱਖਾਂ ਨੂੰ ਅੱਜ ਵੀ ਪੰਜਾਬੀਆਂ ਨੂੰ ਅੱਜ ਵੀ ਸਿੱਖੀ ਨੂੰ ਗਾਹ ਤੋਰਨ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ ਬਿਲਕੁਲ ਜੀ ਦਮਦਮੀ ਟਕਸਾਲ ਦੇ ਵਿੱਚ ਕਿਉਂਕਿ ਹੁਣ ਤੁਸੀਂ ਗੱਲ ਕੀਤੀ ਸੀਗੀ ਵੀ ਇਨਸਾਨ ਹਰ ਇੱਕ ਧਰਮ ਦੇ ਵਿੱਚ ਮਾੜਾ ਨਹੀਂ ਹੁੰਦਾ ਬਹੁਤ ਚੰਗੇ ਹੁੰਦੇ ਆ ਤੁਸੀਂ ਨਾ ਪਰਸੋਂ ਦੀ ਦਮਦਮੀ ਟਕਸਾਲ ਤੋਂ ਜਿਹੜਾ ਜੂਨ ਜੂਨ 1984 ਦੇ ਸੰਬੰਧ ਵਿੱਚ ਹਰ ਸਾਲ ਸਮਾਗਮ ਹੁੰਦਾ ਸੁਣਿਓ ਸਮਾਗਮ ਕਿਤੇ ਯੂਟਿਊਬ ਤੇ ਨਿਕਲ ਚੁੱਕਿਆ ਹਾਂਜੀ ਉੱਥੋਂ ਇੱਕ ਬੀਬੀ ਅਨੁਰਾਧਾ ਭਾਰਗਵ ਕਰਕੇ ਆ ਜੀ ਉਹ ਹਿੰਦੂਆਂ ਦੀ ਬੀਬੀ ਆ ਹਿੰਦੂ ਪਰਿਵਾਰ ਤੋਂ ਸੰਬੰਧਿਤ ਆ ਉਹਦੀ ਇੰਟਰਵਿਊ ਮੈਂ ਉੱਥੇ ਸੁਣਦਾ ਸੀਗਾ ਜੀ ਤੁਸੀਂ ਕਿਤੇ ਸੁਣ ਕੇ ਦੇਖਿਓ ਸੰਗਤਾਂ ਨੇ ਉਹਦੇ ਬਾਰੇ ਸੁਣਿਆ ਆ ਜੋ ਉਹਨੇ ਜੋਸ਼ ਦੇ ਵਿੱਚ ਬੋਲਿਆ ਆ ਉਹਨੇ ਲੜਤਾਂ ਪਾਈਆਂ ਵਾ ਇਹ ਨਹੀਂ ਮੈਂ ਕਹਿਣ ਲੱਗਾ ਕਿ ਹਿੰਦੂਆਂ ਨੂੰ ਉਹਨੇ ਲੜਤਾਂ ਪਾਈਆਂ ਉਹਨਾਂ ਸਾਰੇ ਇਨਸਾਨਾਂ ਨੂੰ ਜਿਹੜੇ ਧਰਮ ਦੇ ਨਾਂ ਤੇ ਰਾਜਨੀਤੀ ਕਰ ਰਹੇ ਆ ਜੀ ਉਹਨੇ ਇਹ ਗੱਲ ਸਪਸ਼ਟ ਕਹਿ ਦਿੱਤੀ ਆ ਕਿ ਸੰਤ ਗਿਆ ਜਿੱਦਾਂ ਭਾਈ ਸਾਹਿਬ ਜੀ ਨੇ ਕਾਲਾ ਭਾਜੀ ਨੇ ਹੁਣੇ ਜ਼ਿਕਰ ਕੀਤਾ ਕਿ ਸੰਤਾਂ ਨੇ ਤੇ ਖਾਲਿਸਤਾਨ ਮੰਗਿਆ ਹੀ ਨਹੀਂ ਸੀਗਾ ਖਾਲਿਸਤਾਨ ਤਾਂ ਇੰਦਰਾ ਗਾਂਧੀ ਨੇ ਜਾਣ ਕੇ ਗਲ ਦੇ ਵਿੱਚ ਪਾ ਕੇ ਇੱਕ ਢੋਲ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਵੀ ਆਪਾਂ ਇੱਦਾਂ ਕਵਾਂਗੇ ਵੀ ਇਹ ਤਾਂ ਇੱਥੇ ਬੈਠੇ ਆ ਤੇ ਖਾਲਿਸਤਾਨ ਆਪਣਾ ਵੱਖਰਾ ਦੇਸ਼ ਮੰਗਦੇ ਆ ਹਾਂ ਹੁਣ ਮੰਗਦੇ ਆ ਅਸੀਂ ਵੱਖਰਾ ਦੇਸ਼ ਆਪਣਾ ਉਹ ਹਿੰਦੂ ਬੀਬੀ ਨੇ ਜੀ ਬੋਲਿਆ ਬੜਾ ਵਧੀਆ ਉਹ ਕਹਿਣ ਲੱਗੀ ਵੀ ਸੰਤ ਗਿਆਨੀ ਜਰਨੈਲ ਸਿੰਘ ਦੀ ਉਹ ਪਹਿਲਾਂ ਬੀਬੀ ਕਦੀ ਨਹੀਂ ਸੀ ਪੜ੍ਹਦੀ ਸਿੱਖ ਇਤਿਹਾਸ ਬਾਰੇ ਉੱਥੇ ਗਿਆਨੀ ਤੇਜਪਾਲ ਸਿੰਘ ਜੀ ਹੈਗੇ ਦਮਦਮੀ ਟਕਸਾਲ ਦੇ ਇੱਕ ਉਹਨਾਂ ਨੇ ਚਲੋ ਉਹਦੇ ਨਾਲ ਸੰਪਰਕ ਹੋਇਆ ਬੀਬੀ ਨਾਲ ਕੋਈ ਕਿਤੇ ਸਮਾਗਮ ਦੇ ਵਿੱਚ ਤੇ ਉਹਨਾਂ ਨੇ ਉਹਨੂੰ ਆਪਣੇ ਧਰਮ ਦੇ ਬਾਰੇ ਦੱਸਣਾ ਸ਼ੁਰੂ ਕੀਤਾ ਉਹ ਜਾਗਰੂਕ ਬੀਬੀ ਆ ਜਿਹੜੀ ਧਰਮਾਂ ਦੇ ਬਾਰੇ ਪੜ੍ਹਦੀ ਆ ਉਹ ਬੀਬੀ ਦੀ ਇੰਟਰਵਿਊ ਉੱਥੇ ਸੁਣਦਾ ਸੀ ਜੀ ਕਮਾਲ ਦੀ ਉਹਨੇ ਉੱਥੇ ਸਪੀਚ ਕੀਤੀ ਆ ਕਹਿਣ ਲੱਗੀ ਸਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਆ ਕਿਉਂ ਮਰ ਜਾਣਾ ਚਾਹੀਦਾ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਜਿਹੜੀ ਆ ਜੇ ਉਹਨੂੰ ਵੀ ਪੂਰੇ ਗਾਉ ਦੇ ਨਾਲ ਵਾਚਿਆ ਜਾਵੇ ਕਿ ਉਹ ਸ਼ਹਾਦਤ ਸਿਰਫ ਤੇ ਸਿਰਫ ਹਿੰਦੁਸਤਾਨ ਨੂੰ ਬਚਾਉਣ ਵਾਸਤੇ ਮਨੁੱਖਤਾ ਨੂੰ ਬਚਾਉਣ ਵਾਸਤੇ ਆ ਮਨੁੱਖਤਾ ਤੇ ਹਿੰਦੁਸਤਾਨ ਦੋਨਾਂ ਨੂੰ ਬਚਾਉਣ ਵਾਸਤੇ ਫਿਰ ਉਹ ਆ ਗਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੇ ਕਹਿਣ ਲੱਗੀ ਸਾਨੂੰ ਇੱਥੇ ਚਲੋ ਜੇ ਨਹੀਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਸ਼ਰਮ ਆਈ ਤੇ ਸਿੱਧਾ ਸਿੱਧਾ ਸਪਸ਼ਟ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਹੀ ਤਾਂ ਦਿੱਤੀ ਕਿਉਂਕਿ ਸਨਾਤਨ ਮਤ ਖਤਮ ਹੋ ਚੱਲਿਆ ਸੀ ਸਾਡਾ ਹਿੰਦੂ ਮਤ ਕਹਿਣ ਲੱਗੀ ਖਤਮ ਹੋ ਚੱਲਿਆ ਸੀ ਕਸ਼ਮੀਰੀ ਪੰਡਿਤ ਆਏ ਮਹਾਰਾਜ ਜੀ ਕੋਲ ਚੱਲ ਕੇ ਤੇ ਸਾਡੇ ਧਰਮ ਨੂੰ ਗੁਰੂ ਸਾਹਿਬ ਜੀ ਨੇ ਆਪਣਾ ਸੀਸ ਦੇ ਕੇ ਚਾਂਦਨੀ ਚੌਕ ਗਵਾਹੀ ਭਰਦਾ ਰਹੇਗਾ ਰਹਿੰਦੀ ਦੁਨੀਆ ਤੱਕ ਰਹਿੰਦੇ ਬ੍ਰਹਿਮੰਡਾਂ ਤੱਕ ਭਾਜੀ ਜਦੋਂ ਉਸ ਬੀਬੀ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਤੇ ਵਾਕਿਆ ਰੌਂਗਟੇ ਖੜੇ ਹੋ ਗਏ ਇੰਨੇ ਜੋਸ਼ 'ਚੋਂ ਬੋਲੀ ਹਿੰਦੂਆਂ ਦੇ ਵਿੱਚ ਬੜੇ ਚੰਗੇ ਵੀ ਹੈਗੇ ਨੇ ਪਰ ਜਿਹੜੇ ਇੰਦਰਾ ਵਰਗੇ ਤਾਂ ਨਹੀਂ ਹਿੰਦੂ ਕਿ ਮੁਸਲਮਾਨ ਜੋ ਵੀ ਚਲੋ ਅਸੀਂ ਕਹਿ ਲਈਏ ਤਾਂ ਜਾਤੀਆਂ ਪਾਤੀਆਂ 'ਚ ਨਹੀਂ ਪੈਂਦੇ ਜਿਵੇਂ ਆਪ ਜੀ ਨੇ ਹੁਣੇ ਜ਼ਿਕਰ ਕੀਤਾ ਉਸ ਬੀਬੀ ਨੇ ਉੱਥੇ ਬੜੀ ਵਧੀਆ ਇੰਟਰਵਿਊ ਕੀਤੀ ਦਮਦਮੀ ਟਕਸਾਲ ਦੇ ਵਿੱਚ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਨ੍ਹਾਂ ਨੇ ਜੂਨ 1984 ਦੇ ਸਮੂਹ ਸ਼ਹੀਦਾਂ ਦੀ ਯਾਦਗਾਰ ਜਿਹੜੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਸਥਾਪਿਤ ਕੀਤੀ ਆ ਇੱਥੇ ਛੋਟੀ ਜਿਹੀ ਗੱਲ ਮੈਂ ਆਪ ਜੀ ਨਾਲ ਕਰਨੀ ਚਾਹਾਂਗਾ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਦੋਂ ਇਹ ਯਾਦਗਾਰ ਦੀ ਨੀਂਹ ਪੱਥਰ ਰੱਖਣਾ ਸ਼ੁਰੂ ਕੀਤਾ ਸੀਗਾ ਇੰਨਾ ਵਿਰੋਧ ਉਦੋਂ ਵੀ ਕੀਤਾ ਇਹਨਾਂ ਪੰਥ ਦੋਖੀਆਂ ਨੇ ਕਾਂਗਰਸ ਦੇ ਕੁਝ ਬੰਦੇ ਇਹੋ ਜਿਹੇ ਜਿਹਨਾਂ ਦਾ ਨਾਮ ਵੀ ਅਸੀਂ ਭਾਵੇਂ ਸਿੱਧਾ ਲੈ ਦਈਏ ਇੱਕ ਤਾਂ ਉਹ ਸਦਾਈ ਜਿਹਾ ਜਿਹੜਾ ਲੁਧਿਆਣੇ ਦਾ ਮੇਰੇ ਖਿਆਲ ਨਾਲ ਕਿਹੜਾ ਜਿਹੜਾ ਪੱਗ ਨਾਲ ਉਹਦੀ ਸਾਫ਼ ਕਰਦਾ ਸੀਗਾ ਮੂਰਤੀ ਹਾਂਜੀ ਰਾਜੀਵ ਗਾਂਧੀ ਦੀ ਇੱਕ ਤਾਂ ਉਹ ਬੇਵਕੂਫ ਬੜਾ ਇਹਨਾਂ ਨੇ ਵਿਰੋਧ ਕੀਤਾ ਚਲੋ ਉੱਥੇ ਮੈਂ ਹੁਣ ਜ਼ਿਕਰ ਕਰਨਾ ਚਾਹਾਂਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦਾ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਉਹਨਾਂ ਦੇ ਕੋਲੇ ਮਤਾ ਰੱਖਿਆ ਸੀ ਕਹਿਣ ਲੱਗੇ ਸੀ ਵੀ ਅਸੀਂ ਯਾਦਗਾਰ ਜਿਹੜੀ ਆ ਹੁਣ ਜੂਨ 1984 ਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਬਣਾਉਣੀ ਆ ਔਰ ਬਣਦੀ ਵੀ ਆ ਸਾਡਾ ਹੱਕ ਆ ਸ਼ਹੀਦੀਆਂ ਅਸੀਂ ਦਈਏ ਤੇ ਯਾਦਗਾਰੀ ਵੀ ਨਾ ਸਾਡੇ ਸ਼ਹੀਦਾਂ ਦੀ ਬਣੇ ਤੇ ਫਿਰ ਤਾਂ ਸਾਨੂੰ ਡੁੱਬ ਕੇ ਮਰਨਾ ਚਾਹੀਦਾ ਉਹ ਯਾਦਗਾਰੀ ਮਹਾਂਪੁਰਸ਼ਾਂ ਨੇ ਉੱਥੇ ਬਿਲਕੁਲ ਬੜੇ ਪਿਆਰ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਬਣਾਈ ਪਰ ਉਦੋਂ ਵੀ ਜਦੋਂ ਇਹ ਯਾਦਗਾਰੀ ਦਾ ਨੀਂਹ ਪੱਥਰ ਰੱਖਣਾ ਸੀ ਗੱਲ ਚੱਲਦੀ ਸੀ ਜਾਂ ਸੰਤਾਂ ਦੀ ਫੋਟੋ ਅੰਦਰ ਲਾਇਬ੍ਰੇਰੀ 'ਚ ਲੱਗਣੀ ਸੀ ਇੰਨਾ ਕੁ ਰੌਲਾ ਇਹਨਾਂ ਨੇ ਕਾਂਗਰਸੀਆਂ ਨੇ ਪਾਇਆ ਪੰਥ ਦੋਖੀਆਂ ਨੇ ਪਾਇਆ ਕੁਝ ਪੰਥ ਦੋਖੀ ਕੁਝ ਕਾਂਗਰਸੀ ਜਿਨ੍ਹਾਂ ਨੇ ਇਹ ਸਾਰਾ ਹਮਲਾ ਦਰਬਾਰ ਸਾਹਿਬ ਤੇ ਕਰਾਇਆ ਸੀ ਇੰਨਾ ਕੁ ਇਹਨਾਂ ਨੇ ਰੌਲਾ ਪਾਇਆ ਜੀ ਨਹੀਂ ਲੱਗਣ ਦੇਣੀ ਫੋਟੋ ਆ ਸਿਵ ਸੈਨਾ ਵਾਲੇ ਜਿਹੜੇ ਬਾਂਦਰ ਸੈਨਾ ਵਾਲੇ ਭੌਂਕ ਦਿੰਦੇ ਹਰ ਸਾਲ ਜਦੋਂ ਵੀ ਜੂਨ ਦਾ ਜੂਨ ਦਾ ਮਹੀਨਾ ਚੜਦਾ ਤੇ ਪੋਸਟਰ ਲਾ ਕੇ ਕਹਿ ਹੁਣ ਇਹਨਾਂ ਨੇ ਇਸ ਵਾਰੀ ਜ਼ਿਕਰ ਕੀਤਾ ਸੀ ਅਸੀਂ ਅੱਤਵਾਦ ਖਾਤਮਾ ਡੇ ਮਨਾਇਆ ਕਰਾਂਗੇ ਤੇ ਸਾਡੇ ਇਧਰੋਂ ਸਿੰਘਾਂ ਨੇ ਜੋਸ਼ ਵਰਗਿਆਂ ਤੁਹਾਡੇ ਸਾਰੇ ਵੱਡਿਆਂ ਨੇ ਤੁਹਾਡੇ ਵਰਗੇ ਬਜ਼ੁਰਗਾਂ ਨੇ ਸਿਆਣਿਆਂ ਨੇ ਇਹ ਹੁਣ ਨਾਰਾ ਦੇ ਦਿੱਤਾ ਉੱਥੇ ਕਿ ਅਸੀਂ ਖਾਲਿਸਤਾਨ ਡੇ ਮਨਾਵਾਂਗੇ ਜੇ ਤੁਸੀਂ ਖਾਲਿਸਤਾਨ ਦਾ ਨਾਂ ਲੈ ਕੇ ਸਾਨੂੰ ਬਦਨਾਮ ਕੀਤਾ ਜੀ ਤੇ ਫਿਰ ਅਸੀਂ ਖਾਲਿਸਤਾਨ ਡੇ ਮਨਾਵਾਂਗੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਡੇ ਮਨਾਵਾਂਗੇ ਕਿਉਂਕਿ ਜਿਹੜੇ ਇਹ ਪੰਥ ਦੁਖੀ ਨੇ ਬਾਂਦਰ ਸੈਨਾ ਵਾਲੇ ਤੇ ਕਾਂਗਰਸ ਜਿਹੜੀ ਸ਼ੁਰੂ ਤੋਂ ਹੀ ਸਿੱਖਾਂ ਦਾ ਘਾਣ ਕਰਦੀ ਆਈ ਹੈ ਤੇ ਅੱਜ ਵੀ ਕਰ ਰਹੀ ਆ ਗੁਟਕਾ ਸਾਹਿਬ ਜੀ ਦੀ ਸਹੁੰ ਖਾ ਕੇ ਇਹ ਵੀ ਇੱਕ ਬੇਅਦਬੀ ਸਿੱਖਾਂ ਦਾ ਘਾਣ ਕਰਨ ਵਾਲੀ ਗੱਲ ਹੀ ਹੈ ਸਿੱਖੀ ਨੂੰ ਢਾਹ ਲਾਉਣ ਵਾਲੀ ਗੱਲ ਹੀ ਆ ਸੋ ਇਦਾਂ ਕਰਕੇ ਦਮਦਮੀ ਟਕਸਾਲ ਦੇ ਅੰਦਰ ਅੱਜ ਵੀ
ਤੇ ਸੰਤਾਂ ਦੇ ਟਾਈਮ ਤੇ ਵੀ ਜਿੰਨਾ ਕੁ ਅਸੀਂ ਪੜ੍ਹਿਆ ਸੰਤਾਂ ਦੇ ਜੀਵਨ ਬਾਰੇ ਜਿੰਨੀ ਕਿਉਂਕਿ ਸੰਤਾਂ ਦਾ ਇੱਕ ਪੱਖ ਸਾਰੇ ਅਸੀਂ ਜਾਣਦੇ ਹਾਂ ਕਿ ਸੰਤਾਂ ਨੇ ਬਹੁਤ ਜੋਸ਼ ਦੇ ਨਾਲ ਉੱਥੇ ਸਿੰਘਾਂ ਨਾਲ ਲੈ ਕੇ ਹਿੰਦੁਸਤਾਨ ਦੀ ਗੌਰਮੈਂਟ ਦਾ ਮੁਕਾਬਲਾ ਕੀਤਾ। ਇਹ ਜੋਸ਼ ਆਇਆ ਕਿੱਥੋਂ? ਇਹ ਜੋਸ਼ ਆ ਰਿਹਾ ਸੀ ਗੁਰਬਾਣੀ ਪੜ੍ਹ ਕੇ, ਗੁਰਬਾਣੀ ਦਾ ਪੂਰਾ ਪ੍ਰਤਾਪ ਜਿਹੜਾ ਹੈ, ਕਿਉਂਕਿ ਸੰਤਾਂ ਦੀ ਤਪੱਸਿਆ ਅਗਰ ਅਸੀਂ ਦੇਖਦੇ ਹਾਂ ਨਾ ਜੀ ਸੰਤਾਂ ਦੇ ਜੀਵਨ ਬਾਰੇ, ਤੇ 100-100, 200-200 ਪਾਠ ਜਪਜੀ ਸਾਹਿਬ ਜੀ ਦੇ ਸੰਤਾਂ ਦੇ ਕਰੀਬ ਕਰੀਬ ਰੋਜ਼ ਦੇ ਹੁੰਦੇ ਸੀਗੇ, ਤੇ ਨਿਤਨੇਮ ਜਿਹੜਾ ਉਹ ਤੇ ਹੁੰਦਾ ਸੀ, ਵਾਹਿਗੁਰੂ ਮੰਤਰ ਦਾ ਜਾਪ ਜਿਹੜਾ ਲੰਬੇ ਲੰਬੇ ਚੌਂਕੜੇ, ਕਿਉਂਕਿ ਸਾਰਾ ਦਿਨ ਜੰਗ ਦੀਆਂ ਗੱਲਾਂ ਥੋੜੀ ਚੱਲਦੀਆਂ ਰਹਿੰਦੀਆਂ ਸੀ ਉੱਥੇ। ਉਹ ਤਾਂ ਸੰਤ ਮਹਾਂਪੁਰਸ਼ ਤਾਂ ਜੰਗ ਦੀ ਗੱਲ ਜੋ ਕਰਦੇ ਹੀ ਨਹੀਂ ਸੀਗੇ, ਯੁੱਧ ਦੀ ਗੱਲ ਤਾਂ ਕੋਈ ਕਰਦੇ ਨਹੀਂ ਸੀ। ਇਹ ਤਾਂ ਇਹਨਾਂ ਨੇ ਜਾਣ ਕੇ ਗੱਲ ਦੇ ਵਿੱਚ ਪਾਇਆ ਤੇ ਫਿਰ ਅੱਗੇ ਮੁਕਾਬਲਾ ਕੀਤਾ। ਦਮਦਮੀ ਟਕਸਾਲ ਦੇ ਵਿੱਚ ਅੱਜ ਵੀ ਉੱਥੇ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ ਜੀ, ਬਹੁਤ ਗੁਰਮਤ ਦਾ ਪ੍ਰਚਾਰ ਉੱਥੇ ਹੁੰਦਾ ਆ। ਅੱਜ ਵੀ ਮਹਾਰਾਜ ਦੀ ਕਿਰਪਾ ਆ, ਵੱਡੇ ਵੱਡੇ ਉਸਤਾਦ ਲੋਕ ਉੱਥੇ ਪੜ੍ਹਾ ਰਹੇ ਆ ਤੇ ਪੜ੍ਹਦੇ ਉੱਥੇ ਬੱਚੇ ਰਹਿਣਗੇ ਹਮੇਸ਼ਾ। ਆਉਣ ਵਾਲੇ ਸਮੇਂ 'ਚ ਕੋਈ ਪੈਸਾ ਨਹੀਂ ਦੇਣਾ ਪੈਂਦਾ, ਕੋਈ ਉੱਥੇ ਸਾਡਾ ਖਰਚਾ ਨਹੀਂ ਉੱਥੇ, ਜਿਹੜੇ ਪੜ੍ਹਦੇ ਸਿੰਘ ਭਟੰਗੀ ਜਿਹੜੇ ਆ ਜਿੰਨੇ ਵੀ ਆ। ਬਿਲਕੁਲ, ਮੈਂ ਰਿਣੀ ਆ ਤੁਹਾਡਾ ਗਿਆਨੀ ਹਰਦੀਪ ਸਿੰਘ ਜੀ, ਕਿਉਂਕਿ ਬੜਾ ਸਾਹਿਬ ਜੀ ਤੁਹਾਡੇ ਕੋਲ ਇੱਕ ਗੱਲ ਜਾਣਨੀ ਚਾਹਾਂਗਾ। ਨੇਤਾ ਜੀ ਸੁਭਾਸ਼ ਚੰਦਰ ਬੋਸ ਜਿਨ੍ਹਾਂ ਨੇ ਹਿੰਦ ਫੌਜ ਬਣਾਈ ਵੀ ਭਾਰਤ ਨੂੰ ਆਜ਼ਾਦ ਕਰਾਉਣਾ, ਲੇਕਿਨ ਅੱਜ ਤੱਕ ਨਹੀਂ ਪਤਾ ਲੱਗਾ ਉਹ ਕਿਹੜੇ ਦਿਨ ਸ਼ਹੀਦ ਹੋਏ, ਕਿਹੜੇ ਦਿਨ ਉਹ ਵਿਚਾਰੇ ਇਸ ਦੁਨੀਆਂ ਨੂੰ ਅਲਵਿਦਾ ਆ ਗਏ, ਕਿੱਥੇ ਉਹਨਾਂ ਨੇ ਇਸ ਦੁਨੀਆਂ ਨੂੰ ਅਲਵਿਦਾ ਆਖੀ। ਤੇ ਇਸੇ ਤਰ੍ਹਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਸ਼ਹੀਦੀ ਨੂੰ ਰੋਲਣ ਦੇ ਲਈ ਉਸ ਸਮੇਂ ਦੀ ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। ਅੱਜ ਵੀ ਕਈ ਲੋਕ ਆਪਾਂ ਭਲੀ ਭਾਂਤ ਜਾਣਦੇ ਹਾਂ, ਇੰਗਲੈਂਡ ਵਿੱਚ ਵੀ ਬਾਹਰਲੇ ਮੁਲਕਾਂ ਵਿੱਚ ਵੀ ਇਹ ਗੱਲ ਕਹਿੰਦੇ ਰਹੇ ਅਨੇਕਾਂ ਸਾਲ ਕਿ ਸੰਤ ਜੀ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਆ। ਇੱਥੋਂ ਤੱਕ ਉਹਨਾਂ ਦੇ ਕਈ ਪਰਿਵਾਰਕ ਮੈਂਬਰ ਵੀ ਕਹਿੰਦੇ ਰਹੇ। ਇਹਦੇ ਬਾਰੇ ਬੜਾ ਸਾਹਿਬ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੇਖੋ, ਇਹ 'ਚ ਕੋਈ ਸ਼ੱਕ ਨਹੀਂ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਪਣੇ ਸਿੱਖਾਂ ਦੇ ਵਿੱਚ ਹੀ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਵੀ ਕਹਿ ਰਹੇ ਸਨ ਕਿ ਬਈ ਉਹ ਜੀਉਂਦੇ ਆ, ਪਰ ਮੈਂ ਤੇ ਉਦੋਂ ਤੋਂ ਆਪਾਂ ਇਹ ਚੈਨਲ ਦੇ ਉੱਪਰ ਕਹਿੰਦੇ ਆਏ ਹਾਂ ਵੀ ਆਪਾਂ ਉਹਨਾਂ ਦਾ ਸਤਿਕਾਰ, ਉਹਨਾਂ ਦਾ ਰਿਗਾਰਡ, ਉਹਨਾਂ ਨੂੰ ਅਸੀਂ ਇੱਕ ਪੂਜਣ ਦੇ ਜਗ੍ਹਾ ਵੀ ਰੱਖਦੇ ਹਾਂ। ਪਰ ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਬਈ ਜਿਹੜੇ ਉਹਨਾਂ ਨੇ ਇੰਨੇ ਸਿੰਘ, ਇੰਨੀ ਫੌਜ ਜਾਂ ਇੰਨੇ ਉਹਨਾਂ ਨੇ ਕੰਮ ਕੀਤੇ, ਸੋਲਿਡ ਲੈਕਚਰ ਸੀਗੇ ਉਹਨਾਂ ਦੇ, ਤੇ ਉਹ 'ਚ ਕੀ ਇਹ ਆਪ ਜਾਨ ਬਚਾ ਕੇ ਨੱਠ ਸਕਦੇ ਸੀ? ਉਹਨਾਂ ਨੇ ਤਾਂ ਇਹ ਕਿਹਾ ਸੀਗਾ ਕਿ ਅਕਾਲ ਤਖ਼ਤ ਨੂੰ ਢਾਹਣ ਲਈ ਮੇਰੀ ਲਾਸ਼ ਦੇ ਉੱਪਰੋਂ ਜਾਣਗੇ। ਪਰ ਲੇਕਿਨ ਜਿਸ ਤਰ੍ਹਾਂ ਉਹਨਾਂ ਦੀ ਮਤਲਬ ਹਾਲੇ ਵੀ ਸਾਡੇ ਇੱਥੇ ਜੇ ਕਿਤੇ ਕਹਿ ਦਈਏ ਕਿ ਬਈ ਉਹ ਸ਼ਹੀਦ ਸੀਗੇ ਜੀ ਉਹ ਗਏ ਨੇ, ਤਾਂ ਸਾਡੇ ਆ ਪੱਗਾਂ ਉੱਥੋਂ ਲਾਹਣ ਨੂੰ ਵੀ ਤਿਆਰ ਹੁੰਦੇ ਸੀਗੇ ਕਈ, ਮਤਲਬ ਮੈਂ ਇਹ 'ਚ ਕਈ ਕਹਿ ਦਿਆਂਗਾ, ਕਈ ਕੌਣ ਸਿੰਘ, ਹਾਂਜੀ। ਸੋ ਮਤਲਬ ਉਹ ਹਲੇ ਕਹਿੰਦੇ ਸਨ ਕਿ ਜੀ ਉਹ ਜੀਂਦੇ ਆ, ਠੀਕ ਆ, ਉਹਨਾਂ ਅਰਗਾ ਕੋਈ ਹੋਰ ਉੱਠੇਗਾ ਆਏਗਾ, ਪਰ ਲੇਕਿਨ ਜੇ ਉਹਨਾਂ ਨੂੰ ਕਿਹਾ ਜਾਵੇ ਕਿ ਉਹਨਾਂ ਦੀ ਸ਼ਨਾਖਤ ਹੋਈ ਆ, ਇਸ ਆਪਣੇ ਜਨਰਲ ਸੁਭੇਸ਼ ਸਿੰਘ ਉਹਨਾਂ ਦੀ ਵੀ ਸ਼ਨਾਖਤ ਹੋਈ ਆ, ਮੈਂ ਮਾੜਾ ਜਿਹਾ ਇਹ ਦੱਸਦਾ ਜਾਵਾਂ ਕਿ ਬਈ ਜਨਰਲ ਸੁਭੇਸ਼ ਸਿੰਘ ਉਹਨਾਂ ਦਾ ਵੀ ਮਤਲਬ ਜਿਹੜਾ ਹੈਗਾ ਆ, ਪਹਿਲਾਂ ਤੋਂ 1925 ਤੋਂ ਉਹਨਾਂ ਦਾ ਜਨਮ ਹੋਇਆ, ਐਂਡ ਉਦੋਂ ਤੋਂ ਜਦੋਂ ਤੋਂ ਉਹ ਮਿਲਟਰੀ ਦੇ ਵਿੱਚ ਗਏ ਨੇ, ਹਰ ਇੱਕ ਲੜਾਈ ਉਹਨਾਂ ਨੇ ਭਾਰਤ ਦੇ ਲਈ ਲੜੀ ਆ, ਹਰ ਇੱਕ ਲੜਾਈ ਲੜੀ ਆ। 1973 ਵਿੱਚ ਇੰਦਰਾ ਗਾਂਧੀ ਨੇ ਜੈ ਪ੍ਰਕਾਸ਼ ਨਾਰਾਇਣ ਨੂੰ ਉਹਨੂੰ ਗ੍ਰਿਫਤਾਰ ਕਰ ਲਈ, ਕਿਉਂਕਿ ਉਹ ਉਹਦੇ ਅਗੇਂਸਟ ਸੀਗੀ ਇਹ, ਤੇ ਉਹਨੂੰ ਕੈਦ ਕਰ ਲਈ, ਉਹਨੂੰ ਗ੍ਰਿਫਤਾਰ ਕਰਨ ਲਈ ਇਹਨਾਂ ਨੇ ਸੁਭੇਸ਼ ਸਿੰਘ ਦੀ ਡਿਊਟੀ ਲਾਈ, ਕਿਉਂਕਿ ਮੱਧ ਪ੍ਰਦੇਸ਼ ਉਹ ਉੱਤੇ ਦੂਸਰੇ ਉੱਪਰ ਰਾਜਸਥਾਨ ਵਾਲੀ ਸਾਈਡ ਤੇ ਇਹਨਾਂ ਦੀ ਕਮਾਂਡ ਸੀਗੀ। ਬੜਾ ਜੀ ਥੋੜੀ ਜਿਹੀ ਸਟੋਰੀ ਨੂੰ ਛੋਟੀ ਕਰ ਲਿਓ, ਕਿਉਂਕਿ ਆਪਣਾ ਸਮਾਂ ਆਪਣੀ ਰਫਤਾਰ ਨਾਲ ਵਧਿਆ ਜਾਂਦਾ। ਪਲੀਜ਼। ਹਾਂਜੀ, ਤੇ ਉਹ 'ਚ ਮਤਲਬ ਇਹਨਾਂ ਨੂੰ ਜਦੋਂ ਇਹਨਾਂ ਨੇ ਨਾਂਹ ਕੀਤੀ, ਉਸ ਟਾਈਮ ਤੋਂ ਹੀ ਇਹਨਾਂ ਨੇ ਮਤਲਬ ਇੰਦਰਾ ਇਹਨਾਂ ਦੇ ਮਤਲਬ ਇੰਦਰਾ ਇਹਨੂੰ ਰੜਕ ਲੱਗ ਪਈ ਸੀਗੀ, ਇੰਦਰਾ ਨੂੰ ਇਹਨਾਂ ਨੇ ਸੁਭੇਸ਼ ਸਿੰਘ ਨੇ ਮਤਲਬ ਸਾਰਾ ਹੀ ਉਹਨਾਂ ਦੀ ਜਿਹੜੀ ਹੁਣ ਤੱਕ ਦੀਆਂ ਲੜਾਈਆਂ ਸੀ ਉਹਨਾਂ ਨੂੰ ਮਿੱਟੀ 'ਚ ਰੋਲ ਦਿੱਤਾ। ਅਤੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਉਹਨਾਂ ਦੀ ਜਿਹੜੀ 2500 ਰੁਪਈਏ ਤੱਕ ਦਾ ਕੋਈ ਤੋਹਫੇ ਦੀ ਗਿਫਟ ਦੇ ਨਾਲ ਉਹਨਾਂ 'ਤੇ ਕੇਸ ਪਾ ਕੇ ਐਂਡ ਤੱਕ May 1900 something ਦੇ ਵਿੱਚ ਜੀ ਉਹਨਾਂ ਦੇ ਉੱਪਰ ਕੇਸ ਰਿਟਾਇਰ ਹੋਣ ਤੋਂ ਪਹਿਲਾਂ ਖਤਮ ਕੀਤਾ, ਅਤੇ ਉਹਨਾਂ ਨੂੰ ਉਸ ਕੇਸ ਦੀ ਸੁਣਵਾਈ ਤੋਂ ਪਹਿਲਾਂ ਹੀ ਡਿਸਮਿਸ ਕੀਤਾ, ਕਿਉਂਕਿ ਨਾਲ ਨਾਲ ਉਹਨਾਂ ਦੇ ਜਿਹੜੀਆਂ ਛੋਟੀਆਂ ਨੌਕਰੀਆਂ ਵਾਲੇ ਸਨ ਉਹਨਾਂ ਨੂੰ ਬੜੀਆਂ ਨੌਕਰੀਆਂ ਦੇ ਕੇ ਇਹਨਾਂ ਤੋਂ ਅੱਗੇ ਕੀਤਾ, ਕਿਉਂਕਿ ਸਿਰਫ ਇਸ ਚੀਜ਼ 'ਤੇ, ਕਿਉਂਕਿ ਉਦੋਂ ਪੁਲਿਸ ਬਾਗੀ ਹੋ ਗਈ ਸੀਗੀ ਇੰਦਰਾ ਗਾਂਧੀ 'ਤੇ, ਇਹਨਾਂ ਨੇ ਫੌਜ ਨੂੰ ਕਿਹਾ ਸੀਗਾ ਕਿ ਬਈ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕਰਨਾ ਜੈ ਪ੍ਰਕਾਸ਼ ਨਾਰਾਇਣ ਨੂੰ, ਪਰ ਲੇਕਿਨ ਇਹਨਾਂ ਦੇ ਨਾਂ 'ਤੇ ਕਰਦੇ ਕਿ ਬਈ ਉਹਨਾਂ ਨੇ ਨਾਂਹ ਇੱਦਾਂ ਨਹੀਂ ਸੀ ਕੀਤੀ, ਉਹਨਾਂ ਨੇ ਕਿਹਾ ਸੀ ਕਿ ਰਾਜਸੀ ਕੰਮਾਂ ਦੇ ਵਿੱਚ ਫੌਜ ਇਸ ਗੱਲ ਲਈ ਕੰਮ ਨਹੀਂ ਕਰੇਗੀ। ਸੋ ਉਦੋਂ ਤੋਂ ਇਹਨਾਂ ਨੂੰ ਸੁਭੇਸ਼ ਸਿੰਘ ਉਹਨਾਂ ਨੂੰ ਮਤਲਬ ਉਹਨਾਂ ਨੇ ਇੰਨਾ ਰੋਲਿਆ, ਉਹਨਾਂ ਦੀ
ਜਿੰਨੀਆਂ ਪਿਛਲੀਆਂ ਲੜਾਈਆਂ ਸੀਗੀਆਂ ਹਾਂਜੀ ਉਹ ਸਾਰੀਆਂ ਨੂੰ ਉਹਨਾਂ ਨੇ ਪਾਣੀ ਫੇਰਤਾ ਅਤੇ ਜਦੋਂ ਤੱਕ ਉਹਨਾਂ ਦੇ ਸ਼ਹਾਦਤ ਉਹਨਾਂ ਨੇ ਪ੍ਰਾਪਤ ਕੀਤੀ ਆ ਉਹਨਾਂ ਨੂੰ ਉਦੋਂ ਵੀ ਲੱਤਾਂ ਮਾਰ ਮਾਰ ਕੇ ਮਿਲਟਰੀ ਨੇ ਮਿਲਟਰੀ ਜਿਹੜੀ ਹੈ ਫੌਜ ਨੇ ਲੱਤਾਂ ਮਾਰ ਮਾਰ ਕੇ ਰੱਸੇ ਨਾਲ ਲੱਤਾਂ ਬੰਨ ਕੇ ਅੰਦਰੋਂ ਖਿੱਚਿਆ ਸੀਗਾ ਸੋ ਮੇਰੇ ਕਹਿਣ ਦਾ ਵੀ ਇਹਨਾਂ ਦੇ ਕਾਂਗਰਸੀਆਂ ਦੇ ਵਿੱਚ ਇੰਨੀ ਈਰਖਾ ਸੀ ਜੇ ਗਿਆਨੀ ਜੈ ਬਾੜਾ ਸਾਹਿਬ ਜੀ ਮੈਂ ਕਿਉਂਕਿ ਬਾੜਾ ਸਾਹਿਬ ਮੈਂ ਕਦੀ ਤੁਹਾਨੂੰ ਕਿਹਾ ਸੀ ਕਿ ਥੋੜਾ ਪਲੀਜ਼ ਛੋਟਾ ਰੱਖਿਓ ਕਿਉਂਕਿ ਆਪਣਾ ਸਮਾਂ ਆਪਣੀ ਸਮਾਪਤੀ ਵੱਲ ਪਲੀਜ਼ ਪਲੀਜ਼ ਮੈਂ ਤੁਹਾਡਾ ਰਿਣੀ ਆ ਬਾੜਾ ਸਾਹਿਬ ਜੀ ਪਲੀਜ਼ ਮੈਂ ਕਦੀ ਕਹਿੰਦਾ ਵੀ ਆਪਣਾ ਸਮਾਂ ਮੁੱਕ ਗਿਆ ਤਦੀ ਕਹਿੰਦਾ ਤੁਹਾਨੂੰ ਮੈਂ ਰਿਣੀ ਆ ਤੁਹਾਡਾ ਸਾਰਿਆਂ ਦਾ ਕਿਉਂਕਿ ਅੱਜ ਥੋੜਾ ਜਿਹਾ ਸਮਾਂ ਘੱਟ ਸੀ ਇੱਥੇ ਮੈਂ ਬੇਨਤੀ ਕਰਦਾ ਜਾਵਾਂ ਜੋ ਸਿੱਖ ਚੈਨਲ ਵੇਖਦੇ ਨੇ ਜੋ ਸਾਡਾ ਹਮੇਸ਼ਾ ਪ੍ਰੋਗਰਾਮ ਸੁਣਦੇ ਨੇ ਅਗਲੇ ਹਫ਼ਤੇ ਤੋਂ ਸਾਡਾ ਪ੍ਰੋਗਰਾਮ ਹਰੇਕ ਬੁੱਧਵਾਰ ਨੂੰ ਆਇਆ ਕਰੇਗਾ 4 ਵਜੇ ਤੋਂ ਲੈ ਕੇ 5 ਵਜੇ ਤੀ ਅਤੇ ਤੁਸੀਂ ਆਪਣੇ ਸੁਝਾਅ ਨੂੰ ਦੇਖ ਸਕਦੇ ਹੋ ਭੇਜ ਸਕਦੇ ਹੋ ਜੂਨ 84 ਤੇ ਕੀ ਸਿੱਖ ਕੌਮ ਵਿੱਚ ਕੋਈ ਵੀ ਹੋਇਆ ਸ਼ਹੀਦ ਨਹੀਂ ਭੁਲਾਇਆ ਜਾ ਸਕਦਾ ਸਿੱਖ ਕੌਮ ਸ਼ਹੀਦਾਂ ਦੀ ਕੌਮ ਇਸੇ ਕਰਕੇ ਖਵਾਉਂਦੀ ਹੈ ਅਗਰ ਆਪਾਂ ਭੁਲਾਉਣੀਆਂ ਸ਼ੁਰੂ ਕਰ ਦਈਏ ਸ਼ਹੀਦੀਆਂ ਤਾਂ ਸਿੱਖ ਕੌਮ ਸ਼ਹੀਦਾਂ ਦੀ ਕੌਮ ਨਹੀਂ ਕਹਾਵੇਗੀ ਸੋ ਸਿੱਖ ਕੌਮ ਜਿੱਥੇ ਵੀ ਦੁਨੀਆਂ ਦੇ ਕੋਨੇ ਕੋਨੇ 'ਚ ਵੱਸਦੀ ਹੈ ਚੜ੍ਹਦੀ ਕਲਾ 'ਚ ਰਹੇ ਹਮੇਸ਼ਾ ਮਨੁੱਖਤਾ ਦੀ ਭਲਾਈ ਲਈ ਕੰਮ ਕਰਦੀ ਰਹੇ ਅਤੇ ਕਰਦੀ ਵੀ ਹੈ ਕਰਦੀ ਰਹੇਗੀ ਕਿਉਂਕਿ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਹੈ ਇਸ ਕੌਮ ਦੇ ਉੱਤੇ ਹਮੇਸ਼ਾ ਰਵੇਗਾ ਹਮੇਸ਼ਾ ਚੜ੍ਹਦੀ ਕਲਾ 'ਚ ਰਵੇਗੀ ਸੋ ਮੇਰੀ ਪੂਰੀ ਟੀਮ ਅਤੇ ਤੁਹਾਡੇ ਦਾਸ ਬਲਿਹਾਰ ਸਿੰਘ ਰਾਮੇਵਾਲ ਵੱਲੋਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸੋ ਸਾਨੂੰ ਦੋ ਇਜਾਜ਼ਤ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।